अपनी पहचान पंजाबी हर महफिल दी जान पंजाबियां दी है वखरी शान अपनी बोली अपनी पहचान चीचो चीच गनेरियां कुछ तेरियां कुछ मेरियां। सत श्री अकाल प्यारे दर्शकों, की हाल है? सब ठीक, सब वधिया। भई प्रोग्राम कुछ तेरियां कुछ मेरियां लैके हाजिर है रीत। पर प्रोग्राम की शुरुआत करन तो पहला वाहेगुरु जी का खालसा वाहेगुरु जी की फतेह। भी सब तो पहला आप सारिआं नूं बादशाह दरवेश शाहे शहनशाह श्री गुरु गोबिंद सिंह जी दे पावन प्रकाश पुरब दियां लख लख वधाइयां। सो इस दे नाल ही असी शुरू करते हैं अपना अज का प्रोग्राम कुछ तेरियां कुछ मेरियां। भी शुरुआत विच तुहानू शुरू तो दसदी आ रही हाँ, थोड़े जे चेंजेस असी कर रहे हैं प्रोग्राम तेरियां मेरियां दे विच। पर प्रोग्राम का जिहड़ा मकसद हैगा वह यही होएगा कि असी तुहानू कुछ दसीए, तुसीं सानू कुछ दसो, असी तुहाडे कोलों सीखीए ते तुसीं साडे कोलों जाणो। पर इन्ना टाइम 3 महीने हो गए मैनू शो करदे होए, किन्नियां सारियां बीबियां भैणां आंटियां जिन्हां दी कॉल आंदियां ने, भी सारा दिन गल्लां हुंदियां ने, बस घरे सी, बच्चे सांभ रहे हां, बच्चियां दी गल कर रहे हां, बच्चियां दी टेक केयर करदे आ, टाइम नहीं मिलदा, सारा दिन किवें निकल जांदा है। ते मैं सोचिया भी जिहड़ियां फीमेल्स ने लेडीज़ ने, असीं किन्ने सारे टॉपिक भी कीते ने वर्किंग वूमेन्स ते वूमेन्स इन रिलेशनशिप ते ब्यूटी ते, ते मैनूं लग्गिया कि क्यों ना असी एक दिन जिहड़ा हैगा अपनियां लेडीज़ नूं डेडिकेट कर दईए। सो अज दा दिन मंगलवार असी जिहड़ा चूज़ कीता वह चूज़ कीता अपनी लेडीज़ दे लई, अपनियां भैणां दे लई, आंटियां दे लई। की करांगे असी इस विषय दे विच? इस दी शुरुआत मैं तुहानूं दसदी हाँ भी अज असी जिवें कह दें भी नवा साल आ गया, नवे साल ते नवे रेजोल्यूशन बनते ने। रेजोल्यूशनस हुण तुहानूं इह वी दस्सदी आ भी रेजोल्यूशनस की हुंदे ने। रेजोल्यूशन हुंदा है जिहड़ा असी अपने आप नाल एक वादा करदे हाँ कि असी आउण वाले नवे साल विच की कुछ करांगे। ज़्यादातर फीमेल्स मेल्स भी अजकल बंदे भी अजकल प्रोमिस कर लेंदे ने अपने आप दे नाल भी असी तलिया नहीं खाणा, असी भार घटावांगे, असी दवाई टाइम ते खावांगे। शुगर पेशेंट जिहड़े हुंदे ने उह कह देंदे ने भी असी शुगर नहीं खावांगे, अपना ध्यान रखांगे, बहुत कुछ। पर जितों तक मैनू पता है भी वेट लूज पतले होना हर एक दा रेजोल्यूशन जरूर होएगा, हर एक ने अपने आप नाल ये वादा जरूर कीता होएगा कि आने वाले साल विच 4 महीनिया 6 महीनिया मैं इन्ना भार घट करना है। पर कि तुहानू नहीं लगता कि भार घट करन दे नाल नाल सोहना दिखना भी बहुत जरूरी है? असी इस विषय ते गल कर चुके हाँ ब्यूटी ते, पर उस वेले असी गल कीती सी इनर ब्यूटी ते, आंतरिक जिहड़ी सुंदरता हुंदी है उस ते। पर हुण आने वाले हफ्तियां विच असी गल करांगे आउटर ब्यूटी ते, बाहर दे लुक ते। बाहर दे लुक ते किवें गल करांगे, की करना हैगा उस विच? भई अज पूरा जिहड़ा एक घंटा हैगा मैं तुहानू सारिआं नाल इही गल्लां करनीआं ने कि आने वाले हफ्तियां विच असी की करांगे, कि तुसीं साडे कोलों की चाहुंदे हो, कि असी तुहाडी होर किवें हैल्प करिए अपने आप नूं होर सोहणा बनाउण दे विच। ते गल कीती मैं रेजोल्यूशन ते ब्यूटी ते, भार घटाउण दे नाल नाल सोहणे दिखना भी बहुत जरूरी है। पर सोहणे किवें दिखिया जाए? भी कुछ लेडीज़ ने जिन्हां नूं इंग्लिश दी प्रॉब्लम है, बाहर पार्लर च नहीं जा सकते भी सानूं इंग्लिश नहीं आती। कुछ नूं प्रॉब्लम हैगी है भी घर बच्चे ने, सारा दिन बिजी रहने, काम नहीं निबड़दा ते अपने वास्ते टाइम नहीं निकलता। भी हुण असी तुहाडी हर मंगलवार मुलाकात करावांगे किसी ब्यूटी एक्सपर्ट दे नाल, जो तुहानू दसणगे कि घर रह के भी अपनी सेहत दा, अपने फेस दा, अपनी बॉडी दा, अपने वालां दा किवें ध्यान रख्या जा सकता है ते किवें उसनू होर निखारिया जा सकता है। क्यों भी है ना वधिया गल? भी मैनू पता है जिहड़े साडे भरा इस वेले टीवी देख रहे होणगे उहनां नू भी
दिल छोटा करन दी लोड़ नहीं हैगी, क्योंकि पहली गल जे ओह प्रोग्राम देखणगे ते जदों उहनां दी वाइफ, उहनां दी भैण, उहनां दी मम्मी किचन च काम कर रही होएगी, ओह इह प्रोग्राम देख के उहनां नूं आवाज़ मार के कह सकदे ने भी हुण तूं मैनूं कंप्लेंट नहीं करनी कि मेरे कोल पार्लर जाण दा टाइम नहीं हैगा। सो तुसीं वी सुणो, तुसीं वी देखो ते नाल दे नाल अपनी वाइफ, सिस्टर और मदर नूं वी दसो भी घर रह के वी अपना ध्यान किवें रख सकदे ने, और इस दे नाल ही जे लोड़ पई ते पार्लर च जा के, हाँ जी ब्यूटी सलोन दे विच जा के ਕਿਹੜੀਆਂ ਕਿਹੜੀਆਂ ਸਰਵਿਸਿਜ਼ ਉਹ ਲੈ ਸਕਦੇ ਨੇ। ਇਸ ਦੇ ਨਾਲ ਇੱਕ ਹੋਰ ਗੱਲ ਦੱਸਦੇ ਹਾਂ ਵੀ ਜਿਹੜੇ ਸਾਡੇ ਭਰਾ ਹੈਗੇ ਨੇ ਉਹ ਵੀ ਪਿੱਛੇ ਨਹੀਂ ਹੈਗੇ, ਹੁਣ ਤਾਂ ਪਾਰਲਰ ਦੇ ਵਿੱਚ ਉਹ ਵੀ ਜਾਂਦੇ ਨੇ ਵੀ ਥਰੈਡਿੰਗ ਵੀ ਕਰਾਉਂਦੇ ਨੇ, ਮੈਨੀਕਿਓਰ, ਪੈਡੀਕਿਓਰ, ਕਿੰਨਾ ਕੁਝ ਹੁੰਦਾ ਕਰਾਉਣ ਵਾਸਤੇ ਅਤੇ ਉਹ ਵੀ ਕਰਾਉਂਦੇ ਨੇ। ਸੋ ਮੈਨੂੰ ਲੱਗਦਾ ਮੇਲਸ ਔਰ ਫੀਮੇਲਸ, ਭੈਣਾਂ ਅਤੇ ਭਰਾਵਾਂ ਦੋਨਾਂ ਲਈ ਇਹ ਪ੍ਰੋਗਰਾਮ ਹੁਣ ਬੈਠ ਕੇ ਦੇਖਣ ਵਾਲਾ ਹੋ ਗਿਆ ਹੈ ਨਾ। ਅਤੇ ਅੱਛਾ ਜੀ, ਅਸੀਂ ਗੱਲ ਕਰ ਰਹੇ ਹਾਂ ਅੱਜ ਬਿਊਟੀ ਦੀ, ਅਤੇ ਬਿਊਟੀ ਕਿਵੇਂ, ਸਭ ਤੋਂ ਪਹਿਲੀ ਗੱਲ ਤਾਂ ਬਈ ਹਰ ਉਮਰ ਦੇ ਵਿੱਚ ਹਰ ਕੋਈ ਸੋਹਣਾ ਵਿਖਣਾ ਚਾਹੁੰਦਾ, ਹਰ ਇੱਕ ਨੂੰ ਹੁੰਦਾ। ਸਪੈਸ਼ਲੀ ਜਦੋਂ ਅਸੀਂ ਪਾਰਟੀਜ਼ 'ਤੇ ਬਾਹਰ ਜਾਂਦੇ ਹਾਂ ਉਦੋਂ ਅਸੀਂ ਸੋਚਦੇ ਹਾਂ ਕਿ ਬਈ ਮੈਂ ਉਸ ਤੋਂ ਸੋਹਣੀ ਲੱਗਾਂ, ਮੈਂ ਉਸ ਤੋਂ ਸੋਹਣੀ ਲੱਗਾਂ, ਮੈਂ ਉਸ ਤੋਂ ਸੋਹਣੀ ਲੱਗਾਂ, ਪਰ ਕਿਵੇਂ ਲੱਗ ਸਕਦੇ ਹਾਂ ਤੁਸੀਂ ਦੱਸੋਗੇ? ਨੰਬਰ ਤੁਹਾਡੀ ਸਕਰੀਨ 'ਤੇ ਹੈਗਾ ਵੀ ਜਦੋਂ ਤੁਸੀਂ ਪਾਰਟੀ ਵਿਆਹ 'ਤੇ ਜਾਂਦੇ ਹੋ, ਘਰ ਬੈਠ ਕੇ ਤੁਸੀਂ ਆਪਣੀ ਸਕਿਨ ਦਾ ਧਿਆਨ ਰੱਖਦੇ ਹੋ, ਕਿਵੇਂ ਰੱਖਦੇ ਹੋ? ਨੰਬਰ ਸਕਰੀਨ 'ਤੇ ਹੈਗਾ 5168250006। ਮੈਨੂੰ ਲੱਗਦਾ ਇਸ ਦੇ ਨਾਲ ਪ੍ਰੋਗਰਾਮ ਦੀ ਪਹਿਲੀ ਕਾਲ ਲੈ ਲੈਣੀ ਚਾਹੀਦੀ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ, ਕੌਣ ਗੱਲ ਕਰ ਰਹੇ ਹੋ? ਹਾਂਜੀ ਪਰਮਜੀਤ ਜੀ, ਕੀ ਹਾਲ ਹੈ? ਠੀਕ ਹੈ, ਵਧੀਆ, ਤੁਸੀਂ ਸੁਣਾਓ? ਸਭ ਠੀਕ ਠਾਕ ਹੈ, ਮਹਾਰਾਜ ਦੀ ਮਿਹਰ ਹੈ। ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਕਈ ਦਿਨ ਹੋ ਗਏ, ਮੈਂ ਤੇਰੇ ਨਾਲ ਗੱਲ ਨਹੀਂ ਹੋਈ, ਬਸ ਮੈਂ ਕੰਮ ਤੇ ਜਾਣਾ ਹੁੰਦਾ ਕਰਕੇ ਬਿਜ਼ੀ ਰਹਿੰਦੀ ਹਾਂ। ਤਾਂ ਹੀ ਤੁਸੀਂ ਦੇਖੋ ਜਦੋਂ ਰੀਤ ਪੁੱਛਦੀ ਹੈ ਨਾ ਕੌਣ ਗੱਲ ਕਰ ਰਹੇ ਹੋ, ਮਤਲਬ ਤੁਹਾਨੂੰ ਆਪ ਨੂੰ ਪਤਾ ਲੱਗ ਜਾਏ ਵੀ ਤੁਹਾਨੂੂੰ ਕਿੰਨੇ ਦਿਨ ਹੋ ਗਏ ਫੋਨ ਤੇ ਗੱਲ ਕੀਤੇ, ਹੈ ਨਾ? ਹਾਂਜੀ ਹਾਂਜੀ, ਕਈ ਦਿਨ ਹੋ ਗਏ, ਗੱਲ ਨਹੀਂ ਹੋਈ। ਹਾਂਜੀ, ਹੋਰ ਦੱਸੋ, ਸਭ ਠੀਕ ਹੈ? ਹਾਂਜੀ ਸਰ, ਠੀਕ ਠਾਕ ਹੈ। ਹਾਂਜੀ, ਫਿਰ ਕੀ ਕਹਿਣਾ ਚਾਹੁੰਦੇ ਹੋ? ਅੱਜ ਵੀ ਆਉਣ ਵਾਲੇ ਹਫ਼ਤਿਆਂ 'ਚ ਅਸੀਂ ਤੁਹਾਡੇ ਵਾਸਤੇ ਸਪੈਸ਼ਲ ਪ੍ਰੋਗਰਾਮ ਲੈ ਕੇ ਆ ਰਹੇ ਹਾਂ ਬਿਊਟੀ 'ਤੇ। ਕੁਛ ਨਹੀਂ ਕਹਿ ਸਕਦੇ ਨਾ, ਇਸੇ ਕਰਕੇ ਪ੍ਰੋਗਰਾਮ ਲੈ ਕੇ ਆ ਰਹੇ ਹਾਂ ਵੀ ਤੁਸੀਂ ਕਾਲ ਕਰੋ ਤੇ ਦੱਸੋ ਤੁਹਾਨੂੰ ਕੀ ਕੁਝ ਪਤਾ ਹੈ ਤੇ ਤੁਹਾਨੂੰ ਜੋ ਕੁਝ ਨਹੀਂ ਪਤਾ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਹਾਂਜੀ, ਪਾਰਲਰ ਜਾਂਦੇ ਹੋ? ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਨੈਚੁਰਲ ਬਿਊਟੀ ਵੀ ਹੋਣੀ ਚਾਹੀਦੀ ਹੈ ਤੇ ਬਾਹਰਲੀ ਵੀ ਹੋਣੀ ਚਾਹੀਦੀ ਹੈ, ਹੈ ਨਾ? ਬਿਲਕੁਲ ਬਿਲਕੁਲ। ਪਾਰਲਰ ਜਾਂਦੇ ਹੋ ਤੁਸੀਂ? ਨਹੀਂ, ਮੈਂ ਨਹੀਂ ਪਾਰਲਰ ਜਾਂਦੀ। ਕਦੀ ਵੀ ਨਹੀਂ ਗਏ? ਸਮਾਜ ਵਿੱਚ ਵਿਚਰਨਾ ਤੇ ਫਿਰ ਉਹਨਾਂ ਵਾਂਗੂ ਬਣਨਾ ਵੀ ਪੈਂਦਾ। ਬਿਲਕੁਲ ਬਿਲਕੁਲ ਬਿਲਕੁਲ, ਪਾਰਲਰਾਂ ਤੇ ਜਾਣਾ ਬਿਲਕੁਲ। ਪਰ ਕਈਆਂ ਵਾਰੀ ਜਦੋਂ ਹੁੰਦਾ ਅਸੀਂ ਸਮਾਜ ਵਿੱਚ ਰਹਿੰਦੇ ਹਾਂ, ਸੋਸਾਇਟੀ ਦੇ ਵਿੱਚ ਰਹਿੰਦੇ ਹਾਂ, ਤੇ ਸਾਨੂੰ ਉਸ ਤਰ੍ਹਾਂ ਦਾ ਥੋੜ੍ਹਾ ਜਿਹਾ ਬਣਨਾ ਵੀ ਪੈਂਦਾ ਨਾ। ਤੁਹਾਡੇ ਅੰਦਰ ਜਿਹੜੇ ਗੁਣ ਹੈ ਉਹ ਕੋਈ ਨਹੀਂ ਕੱਢ ਸਕਦਾ, ਉਹ ਜੋ ਮੇਰੇ ਅੰਦਰ ਹੈ ਉਹ ਮੇਰੇ ਅੰਦਰ ਹੈ, ਮੈਂ ਜੋ ਮਰਜ਼ੀ ਬੋਲ ਦੇਵਾਂ, ਜੋ ਮਰਜ਼ੀ ਸਿਖਾ ਦੇਵਾਂ, ਪਰ ਉਹ ਮੇਰੇ ਅੰਦਰੋਂ ਕੋਈ ਚੋਰੀ ਨਹੀਂ ਕਰ ਸਕਦਾ ਨਾ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਥੈਂਕ ਯੂ ਸੋ ਮਚ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅਗਲੀ ਕਾਲ ਲੈਣਾ ਵੀ ਤੁਸੀਂ ਕਾਲ ਕਰਕੇ ਦੱਸੋ ਤੁਸੀਂ ਪਾਰਲਰ ਜਾਂਦੇ ਸੀ, ਕੀ ਕਰਵਾਉਂਦੇ ਸੀ, ਉਹਨਾਂ ਦੇ ਕਿਹੜੇ ਸਾਈਡ ਇਫੈਕਟ ਹੈ, ਕਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦੀ ਹੈ, ਜਾਂ ਘਰ ਰਹਿ ਕੇ ਵੀ ਤੁਸੀਂ ਆਪਣੀ ਸਕਿਨ ਦਾ ਕਿਹੜਾ ਧਿਆਨ ਰੱਖਦੇ ਹੋ, ਤੇ ਇਸ ਦੇ ਨਾਲ ਤੁਸੀਂ ਕੀ ਚਾਹੁੰਦੇ ਹੋ ਜੋ ਤੁਹਾਨੂੰ ਨਹੀਂ ਪਤਾ, ਅਸੀਂ ਤੁਹਾਡੇ ਲਈ ਬਿਊਟੀ ਸਲੋਨ ਤੇ ਜਾ ਕੇ ਬਿਊਟੀ ਐਕਸਪਰਟ ਤੋਂ ਪੁੱਛ ਕੇ ਤੁਹਾਡੀ ਮੁਲਾਕਾਤ ਕਰਾਈਏ ਤੇ ਤੁਹਾਨੂੰ ਤੁਹਾਡੇ ਕੁਐਸਚਨਸ ਦੇ ਆਨਸਰਸ ਦਈਏ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਾਲ ਲੱਗ ਗਈ ਹੈ, ਟੀਵੀ ਦੀ ਆਵਾਜ਼ ਕੱਟ ਕਰ ਦਿਓ। ਹੈਲੋ, ਚਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਫੋਨ ਜੱਟ ਪੰਜਾਬੀ ਵਾਲਿਆਂ ਨੂੰ ਕਰਿਆ ਹੈਗਾ, ਮੇਰੀ ਕਾਲ ਕਿੱਥੇ ਚਲੀ ਗਈ ਆ? ਜੀ, ਇਹ ਜੱਟ ਪੰਜਾਬੀ ਤੇ ਹੀ ਲੱਗੀ ਹੈ, ਮੈਂ ਰੀਤ ਗੱਲ ਕਰ ਰਹੀ ਹਾਂ, ਪ੍ਰੋਗਰਾਮ ਕੁਝ ਤੇਰੀਆਂ ਕੁਝ ਮੇਰੀਆਂ। ਓਕੇ, ਹਾਂਜੀ, ਤੁਸੀਂ ਮੈਨੂੰ ਹੀ ਦੇਖ ਰਹੇ ਹੋ ਨਾ? ਬਾਲਾਂ ਦੀ ਸ਼ੇਪ ਬਣਾਉਣੀ ਜਾਂ ਕੁਛ ਵੀ ਕਰਨਾ, ਪਰ ਠੀਕ ਆ, ਕੋਈ
ਸਕਿਨ ਵਾਸਤੇ ਵੀ ਜਾਣੀ ਖੁਸ਼ਕੀ ਦੇ ਵਿੱਚ ਸਕਿਨ ਕਿਸ ਤਰ੍ਹਾਂ ਰਹਿੰਦੀ ਹੈ ਤੇ ਤੇਲੀਆ ਸਕਿਨ ਕਿਸ ਤਰ੍ਹਾਂ ਰਹਿੰਦੀ पिंपल हो जाते हैं, चिट्टा चिट्टा हो जाता है, खारिश होने लग जाती है, इचिंग होती है, वह सारे असं कि ठीक कर सकते हैं, वह भी सारे स्किन ट्रीटमेंट के विच ही आते हैं। है ना, ते मैं तुहाडे सारे क्वेश्चंस लिख लैनी आ, ते जदों भी असीं अपने ब्यूटी एक्सपर्ट नूं तुहाडे नाल लैके आवांगे, तुसीं दोबारा फोन करके उहनां नूं पुछोगे भी आण वाले हर मंगलवार तुसीं गल करोगे एक ब्यूटी एक्सपर्ट दे नाल। ठीक है जी, थैंक यू। ओके जी, सत श्री अकाल, थैंक यू। सो हुण तुसीं सारे तैयार हो जाओ, जिहड़े जिहड़े स्किन नूं लैके तुहाडे कोल क्वेश्चंस हैगे ने, असीं अगली कॉल लैने आ। हैलो, हैलो, सत श्री अकाल जी। कौन गल कर रहे हो? My name is Rupinder. Rupinder, how are you, Rupinder? I'm good. How are you? Good, good, good. की कहना चाहते हो? I'm calling you for the first time. I know. I really liked your topic today, and I just wanted to give you a suggestion. Sure, always welcome. की कहना चाहते हो? So I'm like in my later teen years. And I'm starting to get pimples on my face once again. I had them when I was around 13. Rupinder ji, if you don't mind, tusi Punjabi bologe? Mainu inni vadhiya Punjabi nahi aundi. Aa dekho bhai, shaream jhooth boli janda, iddi sohni Punjabi bolde, naale kehnde Punjabi bolni nahi aundi. Koi gal nahi, help main kar deyangi, tusi shuru karo. Okay, main try karangi. Haan ji. Jadon main 13 saal di si, mere face te pimples ho gaye si, par fir oh theek ho gaye si, meri skin totally soft ho gayi si, but fir horn like around 6 months back mere face pe like pimples hone lag gaye, so I don't know why, I just wanted to ask like if you could bring the topic. Okay, Rupinder, jehde tusi dassya 13 saal di umar vich jadon tuhade theek ho gaye si, oh apne aap theek ho gaye si, kuch use kita sega? ਨਹੀਂ, ਮੈਂ ਨਾ ਡਰਮੈਟੋਲੋਜਿਸਟ ਕੋ ਗਈ ਸੀ ਤੇ ਉਹਨਾਂ ਨੇ ਸੋਪ ਦਿੱਤਾ ਸੀ ਤੇ ਕਿਹਾ ਸੀ ਕਿ ਯੂ ਨੋ ਫੇਸ ਨੂੰ ਸਾਫ ਰੱਖੋ, ਸੋ ਮੈਂ ਉਹੀ ਡੇਲੀ ਰੂਟੀਨ ਹੱਲੇ ਵੀ ਯੂਜ਼ ਕਰਦੀ ਹਾਂ, ਬਟ ਆਲਮੋਸਟ 6-7 ਮੰਥਸ ਹੋ ਗਏ ਆ ਕਿ ਮੇਰੇ ਫਿਰ ਪਿੰਪਲਸ ਹੋਣ ਲੱਗ ਗਏ, ਪਹਿਲਾਂ ਸਿਰਫ ਮੱਥੇ ਦੇ ਹੁੰਦੇ ਸੀ ਤੇ ਹੁਣ ਲਾਈਕ ਚੀਕਸ ਵਗੈਰਾ ਤੇ ਵੀ ਹੋਣ ਲੱਗ ਗਏ ਆ। ਓਕੇ ਰੁਪਿੰਦਰ, ਜ਼ਿਆਦਾ ਮੈਨੂੰ ਬਿਊਟੀ, ਆਈ ਐਮ ਨੋਟ ਅ ਬਿਊਟੀ ਐਕਸਪਰਟ, ਮੈਨੂੰ ਜ਼ਿਆਦਾ ਨਹੀਂ ਪਤਾ, ਪਰ ਜੋ ਕੁਝ ਮੈਨੂੰ ਪਤਾ ਹੈਗਾ ਉਹ ਮੈਂ ਜ਼ਰੂਰ ਤੁਹਾਨੂੰ ਦੱਸ ਸਕਦੀ ਹਾਂ। ਫੇਸ ਵਾਸ਼ ਕਰਨ ਤੋਂ ਬਾਅਦ ਕਦੇ ਵੀ ਟਾਵਲ ਨੂੰ ਲੈ ਕੇ ਰਗੜ ਕੇ ਮੂੰਹ ਸਾਫ਼ ਨਹੀਂ ਕਰਨਾ ਚਾਹੀਦਾ, ਹਲਕਾ ਜਿਹਾ ਟੈਪ ਇੱਦਾਂ ਕਰਦੇ ਆ ਨਾ, ਜਿੱਦਾਂ ਹਮੇਸ਼ਾ ਉਸ ਤਰ੍ਹਾਂ ਕਲੀਨ ਕਰੋ, ਅਤੇ ਕਦੀ ਵੀ ਮੇਕਅਪ ਜਿਹੜਾ ਹੈਗਾ ਉਹ ਜ਼ਿਆਦਾ ਯੂਜ਼ ਨਾ ਕਰੋ, ਔਰ ਸੌਣ ਤੋਂ ਪਹਿਲਾਂ ਤਾਂ ਬਿਲਕੁਲ ਆਪਣਾ ਫੇਸ ਵਾਸ਼ ਕਰਕੇ ਮੋਇਸਚਰਾਈਜ਼ਰ ਕਰਕੇ ਸੋਵੋ। ਹਾਂਜੀ, ਨਹੀਂ ਦੀਦੀ, ਮੈਂ ਇੱਦਾਂ ਹੀ ਕਰਦੀ ਹਾਂ, ਬਟ ਪਤਾ ਨਹੀਂ, ਆਈ ਥਿੰਕ ਮੇ ਬੀ ਸ਼ਾਇਦ ਕਿ ਮੌਸਮ ਚੇਂਜ ਹੋ ਰਿਹਾ, ਬਟ ਮੈਨੂੰ ਪਹਿਲਾਂ ਇੱਦਾਂ ਕਦੀ ਨਹੀਂ ਹੋਇਆ, ਅਤੇ ਆਲਮੋਸਟ ਕੋਈ ਵੀ ਮੈਡੀਸਿਨ, ਕੋਈ ਵੀ ਲੋਸ਼ਨ ਵਗੈਰਾ ਉਹ ਨਹੀਂ ਫਰਕ ਪੈ ਰਿਹਾ ਉਹਦੇ ਨਾਲ। ਫਾਈਨ ਰੁਪਿੰਦਰ, ਮੈਂ ਤੁਹਾਡਾ ਕੁਐਸਚਨ ਲਿਖ ਲਿਆ, ਅਤੇ ਡੈਫੀਨੇਟਲੀ ਜਦੋਂ ਵੀ ਸਾਡੇ ਨਾਲ ਬਿਊਟੀ ਐਕਸਪਰਟ ਜੁੜਨਗੇ, ਤੁਹਾਡੇ ਨੰਬਰ ਟਿਊਜ਼ਡੇ ਦਾ ਦਿਨ ਤੁਸੀਂ ਨੋਟ ਕਰ ਲਓ, ਹਰ ਮੰਗਲਵਾਰ ਤੁਸੀਂ ਕਾਲ ਕਰਕੇ ਪਤਾ ਕਰ ਸਕਦੇ ਹੋ ਬਿਊਟੀ ਰਿਲੇਟਿਡ ਕੁਐਸਚਨ। ਓਕੇ, ਨਾਲੇ ਦੀਦੀ, ਮੇਰੇ ਮਾਸੀ ਦੇ ਫੇਸ ਤੇ ਜਿੱਦਾਂ ਮਾਰਕਸ ਹੋ ਗਏ ਆ, ਅਗਰ ਉਹ ਕਿਸੇ ਨੂੰ ਪਤਾ ਹੋਇਆ, ਅਗਰ ਐਕਸਥਾਨ ਨੂੰ ਪਤਾ ਹੈ ਤਾਂ ਉਹ ਵੀ ਪਲੀਜ਼ ਟੌਪਿਕ ਲੈ ਆਇਓ। ਮਾਰਕਸ ਕਿਹੜੇ ਹੈਗੇ ਆ? ਆਈ ਡੋਨਟ ਨੋ, ਸ਼ੀ ਸੇਜ਼ ਇਟਸ ਲਾਈਕ ਸ਼ਾਈਨਾ। ਓਕੇ, ਠੀਕ ਹੈ, ਠੀਕ ਹੈ ਜੀ, ਇਹ ਵੀ ਅਸੀਂ ਲਿਖ ਲਿੱਤਾ ਹੈਗਾ, ਅਤੇ ਜਦੋਂ ਵੀ ਸਾਡੇ ਨਾਲ ਬਿਊਟੀ ਐਕਸਪਰਟ ਜੁੜਨਗੇ, ਅਤੇ ਤੁਹਾਨੂੰ ਜਾਂ ਅਸੀਂ ਬਾਹਰ ਜਾਵਾਂਗੇ ਪਾਰਲਰ ਸ਼ੂਟਿੰਗ ਕਰਨ, ਮੈਂ ਜ਼ਰੂਰ ਤੁਹਾਡੇ ਕੁਐਸਚਨ ਦੇ ਆਨਸਰਸ ਲੈ ਕੇ ਆਊਂਗੀ। ਠੀਕ ਹੈ, ਓਕੇ, ਓਕੇ, ਥੈਂਕ ਯੂ ਸੋ ਮੱਚ। ਓਕੇ, ਆਈ ਜਸਟ ਵਾਂਟ ਟੂ ਸੇ ਹਾਈ ਟੂ ਮਾਈ ਮਮ। ਓਕੇ, ਉਹ ਪ੍ਰੋਗਰਾਮ ਦੇਖ ਰਹੇ ਹੈ? ਹਾਂਜੀ, ਉਹ ਦੇਖ ਰਹੇ ਆ। ਚਲੋ ਜੀ, ਕਹਿ ਦਿਓ ਵੀ ਤੁਹਾਡੀ ਹਾਈ ਮਿਲ ਗਈ ਹੈ ਜੀ ਤੁਹਾਨੂੰ, ਹੁਣ ਉਹ ਮੈਨੂੰ ਤੇ ਰਿਪਲਾਈ ਕਰ ਨਹੀਂ ਸਕਦੇ, ਤੁਹਾਨੂੰ ਦੱਸ ਦੇਣਗੇ। ਓਕੇ, ਬਾਏ। ਓਕੇ, ਬਾਏ, ਥੈਂਕ ਯੂ। ਲਓ ਜੀ, ਅਗਲੀ ਕਾਲ ਲਈ ਹੈ ਫਟਾਫਟ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੌਣ ਗੱਲ ਕਰ ਰਹੇ ਹੋ? ਹਾਂਜੀ, ਰੀਤ ਗੱਲ ਕਰ ਰਹੀ ਹਾਂ, ਤੁਸੀਂ ਕੌਣ? ਹਾਂਜੀ, ਮੈਂ ਕੁਲਵਿੰਦਰ ਐਸਪੋਰਟ ਤੋਂ ਬੋਲ ਰਹੀ ਹਾਂ। ਹਾਂਜੀ ਕੁਲਵਿੰਦਰ ਜੀ, ਕੀ ਹਾਲ ਹੈ? ਹਾਂਜੀ ਹਾਂਜੀ, ਠੀਕ ਠਾਕ, ਰੀਤ ਬੜਾ, ਤੁਹਾਡਾ ਕੀ ਹਾਲ ਹੈ? ਬਹੁਤ ਅੱਛੇ, ਬਹੁਤ ਅੱਛੇ, ਮੁਬਾਰਕਾਂ ਤੁਹਾਨੂੰ ਫਿਰ ਅੱਜ। ਹਾਂਜੀ ਹਾਂਜੀ, ਬਹੁਤ ਬਹੁਤ, ਮੈਂ ਬਹੁਤ ਚਿਰ ਕੋਸ਼ਿਸ਼ ਕਰਦੀ ਸੀ, ਤੁਹਾਡੇ ਨਾਲ ਗੱਲ ਨਹੀਂ ਹੋ ਰਹੀ ਸੀ, ਅੱਜ ਹੋ ਗਈ ਹੈ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਹਾਂਜੀ, ਅੱਜ ਹੋ ਗਈ ਆ, ਸਾਰੀ ਕਸਰ ਪੂਰੀ ਕਰ ਲਓ ਅੱਜ।
हां जी ਤੁਹਾਡਾ ਪ੍ਰੋਗਰਾਮ ਮੈਨੂੰ ਬਹੁਤ ਸੋਹਣਾ ਲੱਗਦਾ ਜੀ। ਥੈਂਕ ਯੂ। ਤੁਸੀਂ ਸੋਹਣਾ ਬਣਾਉਂਦੇ ਹੋ ਇਹਨੂੰ, ਪਤਾ ਤੁਹਾਨੂੰ? ਹਾਂ ਜੀ, ਮੈਂ ਕਿ ਤੁਸੀਂ ਸਾਰੇ ਕਾਲ ਕਰਦੇ ਹੋ, ਗੱਲਾਂ ਕਰਦੇ ਹੋ ਤਾਂ ਸੋਹਣਾ ਬਣਦਾ ਇਹ। ਹਾਂ ਜੀ ਹਾਂ ਜੀ ਹਾਂ ਜੀ, ਮੈਂ ਬਹੁਤ ਚਿਰ ਦੀ ਟ੍ਰਾਈ ਮਾਰਦੀ, 4 ਮਹੀਨੇ ਹੋ ਗਏ ਮੈਂ ਤੁਹਾਡਾ ਪ੍ਰੋਗਰਾਮ ਦੇਖਦੀ ਆ, ਤੁਹਾਡਾ ਤੇ ਸ਼ੈਰੀ ਜੀ ਦਾ, ਤੇ ਪਰ ਸ਼ੈਰੀ ਦੀ ਤਾਂ ਕਾਲ ਲੱਗ ਨਹੀਂ ਰਹੀ, ਬਹੁਤ ਟ੍ਰਾਈ ਮਾਰਦੀ ਪਰ ਤੁਹਾਨੂੰ ਅੱਜ ਲੱਗੀ ਪਹਿਲੇ ਦਿਨ। ਮੈਨੂੰ ਲੱਗ ਗਈ, ਤਾਂ ਹੀ ਕਹਿ ਰਹੇ ਨਾ ਸਾਰੀ ਕਸਰ ਪੂਰੀ ਕਰ ਲਓ 3 ਮਹੀਨਿਆਂ ਦੀ। ਹਾਂਜੀ ਹਾਂਜੀ, ਤੇ ਵੈਸੇ ਆਏ ਨਾ ਬੱਚੇ ਕੰਮ ਤੇ ਚਲੇ ਜਾਂਦੇ, ਫਿਰ ਮੈਂ ਘਰੇ ਹੁੰਨੀ ਆ ਵਿਹਲੀ, ਫਿਰ ਪਾਠ ਕਰਕੇ ਹੁਣ ਤੇ ਹੁਣ ਮੈਂ ਤੁਹਾਡਾ ਪ੍ਰੋਗਰਾਮ ਵੇਖ ਰਹੀ ਆ। ਓਕੇ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਦੱਸਣਾ ਚਾਹੁੰਦੇ ਹੋ? ਹਾਂਜੀ ਬਸ ਮੈਂ ਤਾਂ ਤੁਹਾਡੇ ਨਾਲ ਗੱਲਬਾਤ ਇਹੀ ਕਰਨੀ ਸੀ ਵੀ ਠੀਕ ਠਾਕ ਵਧੀਆ ਜੀ, ਅੰਮ੍ਰਿਤ ਛਕਿਆ ਪਾਠ ਕਰਦੇ ਆ। ਬਹੁਤ ਅੱਛੇ ਬਹੁਤ ਅੱਛੇ। ਹਾਂਜੀ ਹਾਂਜੀ, ਤੇ ਤੁਹਾਨੂੰ ਲੱਗਦਾ ਹੈ ਕਦੀ ਸਕਿਨ ਤੇ ਕੋਈ ਪ੍ਰੋਬਲਮ ਆ ਜਾਏ ਤੇ ਉਸਨੂੰ ਕਿਵੇਂ ਕਰਦੇ ਹੋ? ਫਿਰ ਕਿ ਜਿੱਦਾਂ ਅਸੀਂ ਘਰ ਦੇ ਵਿੱਚ ਵੀ ਬੇਸਨ, ਗੁਲਾਬ ਜਲ, ਹਲਦੀ ਪਾ ਕੇ, ਸ਼ਹਿਦ ਪਾ ਕੇ ਪੈਕ ਪੂਕ ਜੇ ਬਣਾ ਕੇ ਵੀ ਸਕਿਨ ਸਾਫ਼ ਕਰ ਲੈਂਦੇ ਹਾਂ ਬੇਸਿਕਲੀ? ਨਹੀਂ ਜੀ, ਮੈਂ ਤਾਂ ਪਹਿਲੇ ਦਿਨ ਤੋਂ ਹੀ ਕੁਛ ਨਹੀਂ ਵਰਤਿਆ, ਬਸ ਕੱਲੀ ਇੱਕ ਪੌਂਸ ਤੋਂ ਬਿਨਾਂ ਮੈਂ ਹੋਰ ਕੁਛ ਨਹੀਂ ਵਰਤਦੀ। ਪੌਂਸ ਜ਼ਰੂਰ ਮੈਂ ਲਗਾਉਂਦੀ ਹਾਂ, ਇੰਡੀਆ 'ਚ ਵੀ ਲਗਾਉਂਦੀ ਸੀ, ਹੁਣ ਵੀ ਲਗਾਉਂਦੀ ਹਾਂ। ਸਰਦੀਆਂ 'ਚ ਕੋਲਡ ਕਰੀਮ ਹੁੰਦੀ ਹੈ ਨਾ, ਤਾਂ ਕਰਕੇ। ਹਾਂਜੀ ਹਾਂਜੀ, ਤੇ ਵੈਸੇ ਵੈਸੇ ਸਕਿਨ ਮੇਰੀ ਠੀਕ ਹੈ। ਨਹੀਂ ਬਹੁਤ ਅੱਛੀ ਗੱਲ ਹੈ, ਖਾਣਾ ਪੀਣਾ ਚੰਗਾ ਹੋਵੇ, ਨੀਂਦ ਪੂਰੀ ਹੋਵੇ, ਸਟ੍ਰੈਸ ਨਾ ਹੋਵੇ, ਤੇ ਇਸ ਤੋਂ ਵਧੀਆ ਦਵਾਈਆਂ ਤੇ ਮੈਨੂੰ ਲੱਗਦਾ ਹੋ ਹੀ ਨਹੀਂ ਸਕਦੀਆਂ। ਹਾਂਜੀ ਹਾਂਜੀ, ਹੈ ਨਾ? ਠੀਕ ਹੈ ਜੀ, ਥੈਂਕ ਯੂ ਸੋ ਮੱਚ। ਹਾਂਜੀ ਓਕੇ ਓਕੇ ਜੀ, ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ। ਲਓ ਜੀ ਅਗਲੀ ਕਾਲ ਲਈਏ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਰੀਤ ਜੀ, ਕੀ ਹਾਲ ਹੈ ਸਰ? ਠੀਕ ਆ ਜੀ, ਮੈਂ ਮਹਿੰਦਰ ਸਿੰਘ ਬੋਲਦਾ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ। ਹਾਂਜੀ ਸਰ, ਇੱਕ ਸੈਕਿੰਡ ਹੋਲਡ ਕਰਿਓ। ਲਓ ਜੀ ਅਸੀਂ ਮਹਿੰਦਰ ਸਿੰਘ ਜੀ ਨਾਲ ਗੱਲ ਕਰਦੇ ਹਾਂ, ਤੇ ਤੁਸੀਂ ਲਓ ਇੱਕ ਛੋਟਾ ਜਿਹਾ ਬ੍ਰੇਕ ਕਰੋ, ਫੇਸਬੁੱਕ ਦਾ ਪੇਜ KTKM ਲਾਈਕ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। चाय? ये सब तुम शाही पुलाव के लिए कर रहे हो ना? बना दो ना प्लीज। 49 साल से रोज यही तो खा रहे हो? श्री लाल महल है तो 49 साल कट गए, वरना 49 दिन भी काटने मुश्किल होते। जाओ, नहीं बनाती मैं तुम्हारा शाही पुलाव। बना दो ना प्लीज डार्लिंग, 49 के 50 भी तो करने हैं। गोल्डन जुबिली मनानी है ना। खुशबूदार लंबे दाने वाला श्री लाल महल एम्पायर बासमती राइस। दादी, वाओ, शाही पुलाव, लगता है इस बार दादाजी अपनी एनिवर्सरी नहीं भूले। क्यों? बिल्कुल नहीं भूला। श्री लाल महल एम्पायर बासमती राइस, खिले खिले दाने, खिले खिले आप। Tax Raja. We are tax planners, not just tax preparers. Tax Raja kol tajurbekar CPAs, tax planners ate tax preparers han. Assi individual te business tax returns, income tax filing, bookkeeping, payroll, financial statement, free e-file, free tax advice, free review te IRS representation karde ha. Jaldi tax file karo ate jaldi refund pao. ਟੈਕਸੀ, ਲਿਮੋਜ਼ਿਨ, ਕੰਸਟਰਕਸ਼ਨ ਵੀਰਾਂ ਲਈ ਅਤੇ ਨਾਲ ਹੀ ਨਾਲ ਸੈਲਫ ਇੰਪਲੋਇਡ ਲਈ ਸਪੈਸ਼ਲ ਪ੍ਰਾਈਸ। ਵੀ ਹੈਵ ਮਲਟੀਪਲ ਲੋਕੇਸ਼ਨਸ। ਅੱਜ ਹੀ ਕਾਲ ਕਰੋ 718-880-1992। ਗੁਰੂ ਪਿਆਰੇ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨੇਵਰ ਬੇਨਤੀ ਹੈ, ਪਾਂਦੇ ਵਾਲੀ ਅੰਮ੍ਰਿਤ ਕੇ ਦਾਤੇ ਸਰਬੰਸਤਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸੰਬੰਧਿਤ 10, 11, 12 ਜਨਵਰੀ ਦਿਨ ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ ਨੂੰ ਗੁਰਦੁਆਰਾ 222 ਵਿਖੇ ਸਮੂਹ ਸੇਵਾਦਾਰਾਂ, ਪ੍ਰਬੰਧਕ ਕਮੇਟੀ ਅਤੇ ਸ਼ਹੀਦ ਭਗਤ ਸਿੰਘ ਐਸੋਸੀਏਸ਼ਨ ਦੇ ਸਹਿਯੋਗ ਨਾਲ ਬਹੁਤ ਭਾਰੀ ਦੀਵਾਨ ਸਜ ਰਹੇ ਨੇ। 12 ਜਨਵਰੀ 2014 ਦਿਨ ਐਤਵਾਰ ਦਾ ਦੀਵਾਨ ਸਵੇਰੇ 9 ਵਜੇ ਤੋਂ 3 ਵਜੇ ਤੱਕ, ਭੋਗ ਸ਼੍ਰੀ ਅਖੰਡ ਪਾਠ ਸਾਹਿਬ ਸਵੇਰੇ 9 ਵਜੇ ਤੋਂ 10:30 ਵਜੇ ਤੱਕ, ਉਪਰੰਤ ਦੀਵਾਨ ਸਵੇਰੇ 10:30 ਤੋਂ 3 ਵਜੇ ਤੱਕ। ਮਹਾਨ ਰਾਗੀ, ਤਾੜੀ ਜੱਥੇ ਅਤੇ ਕਥਾਵਾਚਕ ਵਿਸ਼ੇਸ਼ ਤੌਰ 'ਤੇ ਇਸ ਸਮਾਗਮ ਦਾ ਹਿੱਸਾ ਬਣਨਗੇ। ਸੰਪਰਕ ਕਰੋ
ਸੋ ਬੇਨਤੀ ਹੈ ਕਿ ਸਾਰੇ ਪ੍ਰੋਗਰਾਮ ਵਿੱਚ ਹੁਮ ਹੁਮਾ ਕੇ ਪੁੱਜਣ ਦੀ ਕਿਰਪਾਲਤਾ ਕਰਨੀ ਜੀ। ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਜਰਬੇਕਾਰ ਵਕੀਲਾਂ ਦੀ ਟੀਮ ਜਿਨ੍ਹਾਂ ਨੂੰ ਮਹਾਰਤ ਹਾਸਿਲ ਹੈ ਇਮੀਗ੍ਰੇਸ਼ਨ ਇੰਕਲੂਡਿੰਗ ਅਸਾਈਲਮ, ਡਿਪੋਰਟੇਸ਼ਨ ਡਿਫੈਂਸ, ਫੈਮਿਲੀ ਐਮਪਲੋਇਮੈਂਟ ਐਂਡ ਇਨਵੈਸਟਮੈਂਟ ਬੇਸਡ ਇਮੀਗ੍ਰੇਸ਼ਨ। ਇੱਥੇ ਹਰ ਤਰ੍ਹਾਂ ਦੇ ਕ੍ਰਿਮੀਨਲ ਕੇਸਿਸ ਜਿਵੇਂ ਵਾਇਲੇਸ਼ਨ, ਟੈਕਸੀ ਲਿਮੋਜ਼ਿਨ ਕਮਿਸ਼ਨ ਦੇ ਮਾਮਲੇ, ਰੈਜ਼ੀਡੈਂਸ਼ੀਅਲ ਅਤੇ ਕਮਰਸ਼ੀਅਲ ਕਲੋਜ਼ਿੰਗ, ਡਾਇਵੋਰਸ ਕੇਸਿਸ, ਬਿੱਲ ਅਤੇ ਟਰਸਟ ਰਿਲੇਟਿਡ ਕੇਸਿਸ ਵੀ ਸੋਲਵ ਕੀਤੇ ਜਾਂਦੇ ਨੇ। ਕਲਾਇੰਟਸ ਦੀ ਸੁਵਿਧਾ ਲਈ ਸਾਡੀਆਂ ਬ੍ਰਾਂਚਿਸ ਹਰ ਮੇਜਰ ਟ੍ਰੇਨ ਲਾਈਨਸ ਦੇ ਨਜ਼ਦੀਕ ਹਨ। AJZE 4523। ਅਸੀਂ ਵੀਕਐਂਡ ਅਤੇ ਲੇਟ ਆਰ ਅਪਾਇੰਟਮੈਂਟ ਵੀ ਲੈਂਦੇ ਹਾਂ। ਅਸੀਂ ਬੋਲਾਂਗੇ ਤੁਹਾਡੀ ਬੋਲੀ। ਕੰਟੈਕਟ ਕਰਨ ਤੇ ਤੁਹਾਨੂੰ ਮਿਲੇਗਾ ਤੁਰੰਤ ਤਸੱਲੀ ਬਖਸ਼ ਰਿਸਪੌਂਸ। ਕੰਟੈਕਟ ਕਰਨ ਲਈ ਸਾਡੇ ਨੰਬਰਸ ਨੇ 888247227 ਅਤੇ 917-728-0049। दीदी मैं तो भूल ही गई थी, मम्मी ने तेरे लिए असली घी भेजा है और मैंने स्पेशली पैक किया। अच्छा जल्दी आना। क्या कर रही है लक्ष्मी? आई आई, पहले अपनी आंखें बंद करो। दीदी ऐसा घी सिर्फ मम्मी ही बना सकती है। सब लक्ष्मी माँ की कृपा है। लक्ष्मी घी, मेड प्योर, मेड फ्रेश, मेड हियर। महाराजा क्वालिटी स्वीट्स एंड स्नैक्स, न्यूयॉर्क विच, प्योर वेजिटेरियन खाना। देसी घ्यो दियां मठाइयां, ਸਨੈਕਸ ਅਤੇ ਪੂਰੀ ਛੋਲੇ ਦੇ ਬਾਦਸ਼ਾਹ, ਸਾਡੀ ਪਛਾਣ ਖਾਣੇ ਦੇ ਨਾਲ ਨਾਲ ਗਾਹਕਾਂ ਦੀ ਪੂਰੀ ਤਸੱਲੀ ਹੈ। ਅਸੀਂ ਕੇਟਰਿੰਗ ਵੀ ਕਰਦੇ ਹਾਂ। ਸਾਡੀ ਸ਼ਾਪ ਮਹਾਰਾਜਾ ਸਵੀਟ 73/10, 37th Avenue, ਜੈਕਸਨ ਹਾਈਟਸ ਵਿੱਚ ਹੈ। ਹੋਰ ਜਾਣਕਾਰੀ ਦੇ ਲਈ ਕਾਲ ਕਰ ਸਕਦੇ ਹੋ 718-505-2680। ਸ਼ੇਰ ਵਾਈਟ ਹੋਲ ਵੀਟ ਆਟਾ ਫਾਈਬਰ ਵਾਲਾ, होल वीट आटा फाइबर वाला, हार्ट एंड स्ट्रोक फाउंडेशन और होल ग्रेन काउंसिल से अप्रूव। आपका हाजमा करे बढ़िया, कोलेस्ट्रॉल और वेट कंट्रोल में करे आपकी मदद और हार्ट डिजीज से आपको रखे सुरक्षित। शेर बाई होल वीट आटा वाला, वाला। शेर आटा घर लाओ। ਵੈਲਕਮ ਬੈਕ ਜੀ, ਸਵਾਗਤ ਹੈ ਇੱਕ ਵਾਰੀ ਫਿਰ ਤੁਹਾਡਾ ਤੁਹਾਡੇ ਪ੍ਰੋਗਰਾਮ ਕੁਝ ਤੇਰੀਆਂ ਕੁਝ ਮੇਰੀਆਂ ਦੇ ਵਿੱਚ। ਗੱਲ ਕਰ ਰਹੇ ਹਾਂ ਬਿਊਟੀ 'ਤੇ, ਵੀ ਬਚਪਨ ਤੋਂ ਹੀ ਸ਼ੌਂਕ ਹੁੰਦਾ, ਛੋਟੇ ਛੋਟੇ ਹੁੰਦੇ ਆ ਮੰਮੀ ਤਿਆਰ ਹੁੰਦੇ ਹੁੰਦੇ ਸਾਨੂੰ ਹੁੰਦਾ ਵੀ ਸਾਨੂੰ ਤਿਆਰ ਕਰੋ, ਪਹਿਲੇ ਅਸੀਂ ਜਾਈਏ ਕੱਪੜੇ ਸੋਹਣੇ ਪਾ ਲਈਏ,
पर ब्यूटी का मतलब सिर्फ मेकअप करना या वालों डाई कर लेना रंग ला लेना ही नहीं हुंदा। बहुत जरूरी हुंदा अपने आप नू अपनी स्किन नू ध्यान रखना। तो जदों कर अज के बिजी स्कैजुअल दे विच असी अपने लिए टाइम नहीं कट सकते, पार्लर च नहीं जा सकते, कोई जरूरी नहीं है कि तुसी पार्लर दे विच जाके ही सोना बनोगे। भी जे तुसी सोने पानू एक साइड ते भी रख दो ते अपने शरीर नू साफ अते स्वच्छ रखना भी तुहाडी ही जिम्मेवारी बन जाती है। ना के बाहर निकलदे आ जी असी ना लिता, पर कई बार बॉडी च किन्ने सारे हारमोनस चेंज होंदे ने, उम्र बदलती जाती है, कई बार वैदर जिहड़ा हैगा सानू सूट नहीं करदा, सर्दियां चल रही हैं, भी सारियां दी स्किन ड्राई हो रही है, लिप्स फट रहे हैं, इन्हां चीज़ां नू भी स्किन ट्रीटमेंट दे विच लिता जांदा है। ते तुसी जेकर इहो जिहे ट्रीटमेंट कराए ने जां कर करदे हो ते तुसी कॉल करके सानू दसोगे, जां तुहाडी कोई प्रॉब्लम हैगी है ते तुसी ओह वी पुछ सकदे हो। अगले हफ्ते तो गल करांगे किसी ब्यूटी एक्सपर्ट दे नाल, नंबर तुहाडे सारिआं दी स्क्रीन ते हैगा ते मैं लैनी अगली कॉल। हैलो, हैलो, सत श्री अकाल बाल जी। सत श्री अकाल जी, की हाल है? बहुत वधिया जी। की कहना चाहुंदे हो फिर अज? अपने वास्ते फिर दोबारा उस सारियां चीजां अप्लाई करन लई। हरप्रीत कौर ब्यूटी पार्लर ते जाके बेचारी नु तेजाब सुट दिता ते रब नु प्यारी हो गई। हांजी हांजी, मैं भी सुनी सी। सारिआं नु कहो भी ओहदे नां दी अरदास करन जी, अपने अपने मनो। बिलकुल बिलकुल, देखो इस ते ओ कहंदे ने ना, करे कोई ते भरे कोई। साडियां आंदे ना वड्डियां दीआं गल्लां मनणियां चाहीदियां, दादियां चाचियां ताईयां दीआं। ते ओ जदों लड़कियां ब्यूटी पार्लर जांदियां ते ओहदियां मूंह गाड़न चलियां, ते अहीं नहीं है जांदियां ते साडे मूंह वेख लो किड्डे वधिया वा। 82 तक 102 साल तक मेरे दादी जी जीवे आंदे, अहीं नहीं है जांदे ते साडे मूंह अज दीआं कुड़ियां नालों ज्यादा चंगे आ। ਤੁਹਾਡੀ ਗੱਲ ਬਿਲਕੁਲ ਠੀਕ ਹੈ ਬਾਲ ਜੀ। ਪਤਾ ਹੈ ਕਿ ਜਿਹੜਾ ਪੁਰਾਣਾ ਸਮਾਂ ਸੀਗਾ ਉਸਦੇ ਵਿੱਚ ਜਿਹੜੀ ਹਵਾ ਆਬੋ ਹਵਾ ਜਿਹੜੀ ਹੈਗੀ ਇੰਨੀ ਫਰੈਸ਼ ਹੁੰਦੀ ਸੀ, ਅਸੀਂ ਸਵੇਰੇ ਸਵੇਰੇ 5 ਵਜੇ ਉੱਠ ਜਾਂਦੇ ਸੀ, ਵਾਕ ਕਰਨ ਚਲੇ ਜਾਂਦੇ ਸੀ, ਸੋ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਸੀ ਪੈਂਦੀ। ਪਰ ਹੁਣ ਇਨਵਾਇਰਮੈਂਟ ਇੰਨਾ, ਪੋਲਿਊਸ਼ਨ ਇੰਨਾ, ਸਕਿਨ 'ਤੇ ਸਾਰਾ, ਫਿਰ ਅਸੀਂ ਕਹਿੰਦੇ ਹਾਂ ਜੀ ਦਾਗ ਧੱਬੇ ਹੋ ਗਏ, ਫਿਰ ਤੁਹਾਨੂੰ ਪਤਾ ਜਦੋਂ ਉਸਦਾ ਇਲਾਜ ਨਾ ਕਰਵਾਓ ਤਾਂ ਹੋਰ ਵੱਧਦੇ ਵੱਧਦੇ ਬਿਮਾਰੀਆਂ ਬੁਲਾਉਂਦੇ ਨੇ। ਨਹੀਂ, ਇਲਾਜ ਤੇ ਕਰਾਓ, ਜਿਹੜੇ ਉਦਾਂ ਹੀ ਆਰਟੀਫੀਸ਼ੀਅਲ ਕਰਾਉਣ ਚਲ ਜਾਂਦੇ ਆ, ਨਹੀਂ ਬਿਲਕੁਲ ਵਿਗਾੜ ਨਹੀਂ ਜਾਂਦੇ। ਜਿਹਨੂੰ ਕੋਈ ਬਿਮਾਰੀ ਆ ਉਹ ਡਾਕਟਰਾਂ ਨੂੰ ਵਿਖਾਉਣ, ਬਿਊਟੀ ਪਾਰਲਰ 'ਚ ਸਕਿਨ ਵਾਲੇ ਚੰਗੀਆਂ ਚੰਗੀਆਂ ਆ ਗਈਆਂ ਉਹਨਾਂ ਨੂੰ ਵਿਖਾਉਣਾ ਚਾਹੀਦਾ। ਹਾਂਜੀ ਹਾਂਜੀ, ਜਿਹੜੇ ਸਕਿਨ ਟ੍ਰੀਟਮੈਂਟਸ ਹੈਗੇ ਆ ਉਹ ਪ੍ਰੋਪਰਲੀ ਲੈਣੇ ਚਾਹੀਦੇ ਆ। ਪੰਜਾਬ 'ਚ ਜ਼ਿਆਦਾ ਜਿਹੜਾ ਨਾ ਹੁਣ ਵੇਖੋ, ਸੁੱਧ ਹੋਣੀ ਚਾਹੀਦੀ ਆ, ਬਿਊਟੀ ਹੋਣੀ ਚਾਹੀਦੀ, ਆਤਮਾ। ਹਾਂਜੀ, ਜੇ ਤੁਹਾਡੀ ਆਤਮਾ ਸਾਫ਼ ਹੈ ਤਾਂ ਤੁਹਾਡੇ ਮੂੰਹ 'ਤੇ ਵੀ ਜਿਹੜਾ ਨਾ ਚਿਹਰਾ ਮੋਹਰਾ ਉਹ ਬਿਲਕੁਲ ਸੁੱਧ ਅਤੇ ਬਿਊਟੀ ਹੋਊਗਾ। ਬਿਲਕੁਲ ਬਾਲ ਜੀ, ਤੁਹਾਡੀ ਗੱਲ ਆਪਣੀ ਜਗ੍ਹਾ ਠੀਕ ਹੈ, ਪਰ ਜਦੋਂ ਸਾਨੂੰ ਪਤਾ ਲੱਗਦਾ, ਹੁਣ ਕਈਆਂ ਵਾਰੀ ਮੈਂ ਵੀ ਕਹਿ ਦਿੰਦੀ ਹਾਂ ਹਾਏ ਆ ਪਿੰਪਲ ਆ ਗਿਆ, ਆ ਨੇਲਸ ਦੇ ਕੋਲੋਂ ਦੇਖੋ ਸਕਿਨ ਉਤਰ ਰਹੀ ਹੈ, ਕਿੱਦਾਂ ਠੀਕ ਹੋਏਗੀ, ਅਸੀਂ ਇੱਕਦਮ ਛਿੱਲ ਦਿੰਦੇ ਹਾਂ, ਫਿਰ ਖੂਨ ਨਿਕਲਣ ਲੱਗ ਜਾਂਦਾ। ਸੋ ਇਹਨਾਂ ਚੀਜ਼ਾਂ ਤੋਂ ਅਸੀਂ ਕਿਵੇਂ ਇੱਕ ਦੂਜੇ ਨੂੰ ਜਾਣਕਾਰੀ ਦਈਏ, ਇਹਨਾਂ ਚੀਜ਼ਾਂ ਨੂੰ ਅਸੀਂ ਕਿਵੇਂ ਦੂਰ ਕਰ ਸਕਦੇ ਹਾਂ? ਉਹ ਸਾਰੀ ਬਿਮਾਰੀ ਹੈਗੀ ਚੰਗਾ ਖਾਣ ਦੀ ਨਹੀਂ ਜੀ। ਬਿਲਕੁਲ, ਹੁਣ ਕਿਸੇ ਬੱਚੇ ਨੂੰ ਦੁੱਧ ਪਿਆ ਉਹ ਨਹੀਂ ਪੀਂਦਾ, ਦੇਸੀ ਘਿਓ ਖਵਾ ਉਹ ਨਹੀਂ ਖਾਂਦਾ, ਨਹੀਂ ਖਾਂਦੇ, ਬਾਹਰ ਗਰੀਬ ਮਰੀ ਕੀ ਕਰੂਗੀ? ਹਾਂਜੀ ਹਾਂਜੀ, ਸਾਡੇ ਬਜ਼ੁਰਗ ਦਾਦੀ ਸਾਡੇ ਗੱਲਾਂ ਕਰਦੇ ਆ, ਉਹ ਆਂਦੇ ਵੇਖੋ ਤੁਸੀਂ ਖਾਣਾ ਹੀ ਕੁਝ ਨਹੀਂ, ਤੁਸੀਂ ਸੁੰਦਰ ਕਿੱਥੋਂ ਹੋਗੇ? ਬਿਲਕੁਲ ਬਾਲ ਜੀ, ਇਸੇ ਕਰਕੇ ਪ੍ਰੋਗਰਾਮ ਲੈ ਕੇ ਆਏ ਆ ਵੀ ਜੇ ਮੇਰੀ ਇੱਕ ਗੱਲ ਮੰਨ ਕੇ ਕਿਸੇ ਦੇ ਘਰ ਦੇ ਵਿੱਚ ਬਹੁਤ ਕੁਝ ਹੁੰਦਾ ਤੇ ਹੋ ਸਕਦਾ ਸਾਡੀਆਂ ਬਾਕੀ ਸਾਰੀਆਂ ਇੰਨੀਆਂ ਸਾਰੀਆਂ ਕਾਲਸ ਕੋਈ ਕੋਈ ਘਰੇਲੂ ਨੁਕਤਾ ਦੱਸ ਦਿੰਦਾ ਜਾਂ ਕੋਈ ਅਜਿਹਾ ਲੇਪ ਦੱਸਦੇ ਵੀ ਉਹਦੇ ਨਾਲ ਪਿੰਪਲ ਠੀਕ ਹੋ ਜਾਣ, ਤੇ ਹੋਰ ਸਾਨੂੰ ਕੀ ਚਾਹੀਦਾ? ਚਲੋ ਮਿਹਰਬਾਨੀ ਜੀ, ਬਾਕੀ ਉਹ ਹਰਪ੍ਰੀਤ ਲਈ ਜ਼ਰੂਰ ਸਾਰਿਆਂ ਨੂੰ ਬਿਲਕੁਲ ਬਿਲਕੁਲ ਵੀ 2 ਮਿੰਟ ਕਿਤੇ ਸਮਾਂ ਕੱਢ ਕੇ ਉਹਦੀ ਅਰਦਾਸ ਕਰ ਅੱਡਣ। ਹਾਂਜੀ, ਉਹ ਸਰਗਾ ਜਵਾਸਾ ਹੋਇਆ ਹੀ ਬੜਾ ਤਕੜਾ ਹੋਇਆ। ਹਾਂਜੀ, ਥੈਂਕ ਯੂ ਸੋ ਮਚ ਬਾਲ ਜੀ। ਲਓ ਜੀ ਅਸੀਂ ਅਗਲੀ ਲੈਂਦੇ ਹਾਂ ਕਾਲ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹਾਲ ਚਾਲ? ਠੀਕ ਠਾਕ, ਕੌਣ ਗੱਲ ਕਰ ਰਹੇ ਹੋ? ਹਾਂ, ਮੈਂ ਕੈਲੀਫੋਰਨੀਆ ਤੋਂ ਬੋਲਦੀ ਹਾਂ। ਮੇਰੇ ਲਈ ਤਾਂ ਮੈਂ ਤੁਹਾਡੇ ਸ਼ਹਿਰੀ ਦੇ ਵੀ ਤੁਹਾਡੇ ਵੀ ਫੋਨ ਦੇਖ ਲੈਂਦੀ ਹਾਂ, ਲਾਈਕ ਕਰਦੀ ਹਾਂ, ਇਹ ਸੋਹਣੇ ਹੁੰਦੇ ਆ, ਤੁਸੀਂ
ਖੁਦ ਵੀ ਸੋਹਣੇ ਆ ਬਾਕੀ ਏਦਾਂ ਆ ਵੀ ਮੇਰੇ ਬਾਲ ਬਹੁਤ ਝੜਦੇ ਆ ਮੈਨੂੰ ਕੁਛ ਦੱਸੋ ਨਾ ਓਕੇ ਬਾਲ ਝੜਦੇ ਆ ਬਹੁਤ ਜ਼ਿਆਦਾ ਬਈ ਜ਼ਿਆਦਾ ਤੇ ਮੈਨੂੰ ਵੀ ਨਹੀਂ ਪਤਾ ਹੈਗਾ ਤੇ ਤੁਸੀਂ ਕੀ ਕਹਿੰਦੇ ਨੇ ਸ਼ੈਂਪੂ ਵਗੈਰਾ ਕਿਹੜਾ ਯੂਜ਼ ਕਰਦੇ ਹੋ ਮੈਂ ਹੈਡ ਐਂਡ ਸ਼ੋਲਡਰ ਵਰਤਦੀ ਆ ਚੇਂਜ ਕਰਕੇ ਦੇਖੋ ਚੇਂਜ ਕੀਤਾ ਕਦੀ ਉਹ ਤਾਂ ਠੀਕ ਆ ਹਾਂ ਮੇਰਾ ਆਪਣਾ ਹੀ ਮਾਈਂਡ ਹੋਇਆ ਵੀ ਹਾਂ ਚੇਂਜ ਕਰਾਂ ਬਾਕੀ ਮੈਂ ਕਿਹਾ ਚਲ ਠੀਕ ਆ ਸ਼ੋ ਚੱਲਦਾ ਮੈਂ ਪੁੱਛ ਲੈਂਦੀ ਹਾਂ ਓਕੇ ਜੋ ਮੈਂ ਕਰਦੀ ਆ ਬਈ ਫਰਕ ਪੈਣਾ ਸ਼ੁਰੂ ਹੋਇਆ ਪਰ ਇਹ ਹੈਗਾ ਕਿ ਤੁਹਾਨੂੰ ਕੰਟੀਨਿਊਸਲੀ ਕਰਨਾ ਚਾਹੀਦਾ ਹੈ ਬਦਾਮ ਦਾ ਤੇਲ ਓਲਿਵ ਆਇਲ ਬਈ ਹੈਗੀਆਂ ਸਾਰੀਆਂ ਚੀਜ਼ਾਂ ਘਰ ਦੇ ਵਿੱਚ ਨੇ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ ਓਲਿਵ ਆਇਲ ਆਲਮੰਡ ਆਇਲ ਥੋੜਾ ਜਿਹਾ ਸਿਰਕਾ ਜਿਹੜਾ ਹੁੰਦਾ ਡਿਸਟਿਲਡ ਵਿਨੇਗਰ ਉਸ ਚੀਜ਼ ਨੂੰ ਤੁਸੀਂ ਇਕੱਠਾ ਮਿਕਸ ਕਰਕੇ ਰਾਤ ਨੂੰ ਚੰਗੀ ਤਰ੍ਹਾਂ ਮਸਾਜ ਕਰਕੇ ਸਿਰਫ ਵਾਲਾਂ ਤੇ ਨਹੀਂ ਪੂਰੀ ਸਕਾਲਪ ਤੇ ਲਗਾ ਕੇ ਚਮੜੀ ਤੇ ਲਗਾ ਕੇ ਤੇ ਸਿਰ ਨੂੰ ਬੰਨ ਕੇ ਚੰਗੀ ਤਰ੍ਹਾਂ ਕਿ ਕਿਤੋਂ ਨੰਗਾ ਸਿਰ ਨਾ ਰਹਿ ਜਾਵੇ ਆਰਾਮ ਨਾਲ ਸੌਵੋ 12-14 ਘੰਟੇ ਉਸਨੂੰ ਲੱਗਾ ਰਹਿਣ ਦਵੋ ਫਿਰ ਅਗਲੇ ਦਿਨ ਸਿਰ ਧੋਵੋ ਇਸ ਦੇ ਨਾਲ ਬਹੁਤ ਫਰਕ ਪੈਂਦਾ ਹੈ ਪਰ ਜੇ ਬਹੁਤ ਜ਼ਿਆਦਾ ਕਿਹੜਾ ਪਾਣਾ ਆ ਦੂਸਰਾ ਜਿਹੜਾ ਆਟਲ ਵਾਲਾ ਜਾਂ ਕਿਹੜਾ ਹਾਂਜੀ ਐਪਲ ਵਾਲਾ ਐਪਲ ਸਾਈਡਰ ਪਾਣਾ ਕਿਹੜਾ ਐਪਲ ਸਾਈਡਰ ਵੀ ਤੁਸੀਂ ਪਾ ਸਕਦੇ ਹੋ ਠੀਕ ਹੈ ਟਰਾਈ ਕਰਕੇ ਦੇਖੋ ਬਾਕੀ ਜਦੋਂ ਸਾਡੇ ਨਾਲ ਬਿਊਟੀ ਐਕਸਪਰਟ ਜੁੜਨਗੇ ਉਹਨਾਂ ਨੂੰ ਵੀ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਵੀ ਇਹ ਤੇ ਉਹ ਨੁਕਤੇ ਨੇ ਜਿਹੜੇ ਮੈਂ ਆਪ ਹੀ ਕਰ ਲੈਣੀ ਆ ਹਾਂ ਹਾਂ ਠੀਕ ਹੈ ਠੀਕ ਠੀਕ ਓਕੇ ਜੀ ਸਤਿ ਸ਼੍ਰੀ ਅਕਾਲ ਸਤਿ ਲਓ ਜੀ ਤੁਸੀਂ ਕਾਲ ਕਰ ਰਹੇ ਹੋ ਇਸੇ ਤਰ੍ਹਾਂ ਕਾਲ ਕਰਦੇ ਰਹੋ ਨਾਲ ਕਰੋ ਫੇਸਬੁੱਕ ਦਾ ਪੇਜ KTKM ਲਾਈਕ ਤੇ ਮੈਂ ਆਨੀ ਆ ਛੋਟੇ ਜਿਹੇ ਬ੍ਰੇਕ ਤੋਂ ਬਾਅਦ हाथों की अपनी दास्तां होती है कभी सृष्टि तो कभी विनाश ये देखती है कभी ये सहारा तो कभी विश्वास सदियों से ये खिलाए पीढ़ियों को निवाला और हर निवाले में हो शक्ति भोग आटा जब हाथों से खिलानी है दो वक्त की रोटी तो वो जरूर हो शक्ति भोग आटे से बनी अपने देश का नंबर वन आटा मिस्टिक ब्रोकरेज तो हाड़िया कार इंश्योरेंस संबंधी जरूरत का इको एक सॉल्यूशन जो करता है तो हाड़ी बचत ब्लैक कार्ड ग्रीन कार्ड ते लाइब्रेरी विच अपनी इंश्योरेंस नो रिन्यू करवान तो पहला एक बार जरूर मिलो टैक्सी ते लिमोजीन दे स्पेशलिस्ट मेडिलियन से फाइनेंस फैसिलिटी भी अवेलेबल है ਅਸੀਂ ਕਰਾਂਗੇ ਸੇਵ ਤੁਹਾਡੀ ਮਨੀ ਕਿਸੇ ਵੀ ਜਾਣਕਾਰੀ ਲਈ ਕਾਲ ਕਰੋ 718-349-7610 ਤੇ ਕੰਟੈਕਟ ਕਰੋ ਫਰਵਰੀ 2014 ਦੀ ਇੰਡੀਵਿਜੁਅਲ ਮੈਡੇਲੀਅਨ ਆਕਸ਼ਨ ਲਈ ਕੁਨਾਲ ਜੁਐਲਰ ਦੇ ਗਹਿਣੇ ਵਾਹ ਭਾਈ ਵਾਹ ਕਿਆ ਕਹਿਣੇ ਗਹਿਣਿਆਂ ਨਾਲ ਭਰ ਲੈ ਜਾਓ ਘਰ ਵਾਲੀ ਨੂੰ ਹੂਰ ਬਣਾਓ ਕੁਨਾਲ ਜੁਐਲਰ ਤੇ ਆਓ ਗਹਿਣਿਆਂ ਨਾਲ ਸੱਜ ਧੱਜ ਕੇ ਬਾਗੋ ਬਾਗ ਹੋ ਜਾਓ ਅਸੀਂ ਤੁਹਾਡੀ ਪਸੰਦ ਦੇ 22 ਅਤੇ 24 ਕੈਰਟ ਦੇ ਕੜੇ ਚੇਨ ਕੁਇਨਸ ਡਾਇਮੰਡ ਕੱਟ ਬੈਂਗਲਸ ਆਰਡਰ ਤੇ ਤਿਆਰ ਕਰਦੇ ਹਾਂ ਗਹਿਣਿਆਂ ਦੀ ਰਿਪੇਅਰ ਵੀ ਇੱਥੇ ਹੀ ਕਰਦੇ ਹਾਂ ਤੁਸੀਂ ਆਪਣੀ ਰਾਸ਼ੀ ਦੇ ਬਰ ਸਟੋਨ ਵੀ ਖਰੀਦ ਸਕਦੇ ਹੋ ਇਸ ਤੋਂ ਇਲਾਵਾ ਸਾਡੇ ਕੋਲ ਡਾਇਮੰਡ ਜੁਐਲਰੀ ਦੀ ਇੱਕ ਤੋਂ ਵੱਧ ਇੱਕ ਵੈਰਾਈਟੀ ਹੈ ਹੋਰ ਜਾਣਕਾਰੀ ਲਈ ਬਿੱਟੂ ਨੂੰ ਹੁਣੇ ਕਾਲ ਕਰੋ 718-478-7200 ਯਾਦ ਰੱਖੋ ਕੁਨਾਲ ਜੁਐਲਰ 37-08 74 ਸਟਰੀਟ ਜੈਕਸਨ ਹਾਈਟਸ ਨਿਊਯਾਰਕ ਅੰਬਾ ਜੁਐਲਰ ਹਰ ਕਿਸੇ ਦੀ ਪਹਿਲੀ ਪਸੰਦ ਵੈਸਟਰਨ ਤੇ ਟ੍ਰੈਡੀਸ਼ਨਲ ਜੁਐਲਰੀ ਦੀ ਵੈਰਾਈਟੀ ਦੀ ਹੈ ਪਰਮਾਰ ਹਰ ਤਰ੍ਹਾਂ ਦੀ ਪਾਰਟੀ ਵੈਡਿੰਗ ਓਕੇਸ਼ਨ ਲਈ ਤੁਹਾਨੂੰ ਕਰਦਾ ਹੈ ਤਿਆਰ ਨਾਲ ਹੀ ਅਵੇਲੇਬਲ ਹਨ 24 ਕੈਰਟ ਗੋਲਡ ਕੁਆਇਨਸ ਤੇ ਸਪੈਸ਼ਲ ਗਿਫਟਸ ਅੰਬਾ ਜੁਐਲਰਸ 3713 74th ਸਟਰੀਟ ਜੈਕਸਨ ਹਾਈਟਸ ਨਿਊਯਾਰਕ ਫੋਨ 718-639-2300 ਪੰਜਾਬੀ ਭਰਾਵਾਂ ਦਾ ਟਰੱਕ ਡਰਾਈਵਿੰਗ ਸਕੂਲ ਮੋਡੈਸਟੋ ਕੈਲੀਫੋਰਨੀਆ ਵਿੱਚ ਲਾਇਸੈਂਸ 100% ਗਾਰੰਟੀ ਰਿਹਾਇਸ਼ ਅਤੇ ਏਅਰਪੋਰਟ ਤੋਂ ਪਿਕਅਪ ਫ੍ਰੀ ਕਾਲ ਕਰੋ ਅਵਤਾਰ ਸਿੰਘ ਚੱਠਾ ਨੂੰ 209-404-8480 For all your legal matters including immigration, bankruptcy and credit card problems, divorce and family law, landlord and tenant matters, criminal and personal injury, call Gahee and Associates for a free initial personal consultation at 718-263-5999. Jab koi baat bigad jaye,
जब कोई मुश्किल आ जाए तब हम आपका साथ देंगे. एनी टाइम यू हैव अ कॉम्प्लेक्स इमिग्रेशन मैटर रिमेंबर मैं हूं ना. अपने देश की सभ्यता, अपने ही लोग, अपनी मातृभूमि आपके पास लाते हुए अपने देश की हर ग्रोसरी, आपका अपना अपना बाजार. अपना बाजार कैश एंड कैरी विद लोकेशंस इन न्यूयॉर्क एंड न्यू जर्सी. जसप्रीत सिंह अटॉर्नी एट लॉ फॉर ऑल योर इमिग्रेशन मैटर्स, असाइलम केसेस, डेपोर्टेशन, फैमिली लॉ, डाइवोर्स, बैंकरप्सी, एंटरटेनमेंट वीजास, ग्रीन कार्ड एटसेट्रा. प्लीज कॉन्टैक्ट द लॉ ऑफिस ऑफ जसप्रीत सिंह. With over 15 years of experience, we have handled many critical cases. We have 4 offices conveniently located in New York, Fremont, Sacramento, and Fresno. For free consultation, please contact 718-533-8444, 510-657-6444, 559-271-5511, 916-372-4448. ओबामा केयर अनुसार 2014 के शुरू तो अमेरिकन लिए हेल्थ इंश्योरेंस कराना लाजमी कर दिया गया है. जेकर तुहानू पहला तो ही कोई हेल्थ इशू है तद भी इंश्योरेंस कंपनी वालों इंश्योरेंस देने लिए तुहानू मना नहीं किया जाएगा. पंजाब इंश्योरेंस के सर्टिफाइड एडवाइजर तुहानू सही अते वधिया प्लान लैंच पूरी मदद करेंगे जिसकी कोई फीस नहीं होएगी. ओबामा केयर विच एनरोल होने की डेडलाइन 31 मार्च 2014 है. सो अमेरिका के किसी भी शहर साडा प्रोग्राम देख रहे हो, ओबामा केयर हेल्थ इंश्योरेंस कराने लिए पंजाब इंश्योरेंस के नंबर पर हुने कॉल करो. शानदार कार दा होवे या ऑफिस दा, सच करता है सहारा कंस्ट्रक्शन. जिथे रेजिडेंशियल, कमर्शियल, न्यू हाउस कंस्ट्रक्शन, मॉडिफिकेशन, फ्रेमिंग, एक्सटेंशन, डॉर्मर, रेनोवेशन, इंटीरियर या एक्सटीरियर, हर तरह की सुविधा अवेलेबल है. साडा पता है 253-12-85 एवेन्यू, बेल रोज, नाय 11426. और जानकारी ले 102 फैमिली कस्टमाइज्ड हाउसेस ले अते फ्री एस्टीमेट ले तुसी सानू कॉल भी कर सकते हो. कांटेक्ट नंबर 718-831-6970 एंड 718-285-5945. इना नंबर्स ते तुसी फ्री एस्टीमेट ले भी कॉल कर सकते हो. वेलकम बैक जी, एक बार फिर स्वागत है तुहाडा तुहाडे प्रोग्राम कुछ तेरियां कुछ मेरियां दे विच. भी ब्रेक दे दौरान गल हो रही सी ते रुपिंदर जी तुसी कह रहे सी टीनेज दे विच तुहानू पिंपल, मैनू लगदा है तुहानू इलाज असी हुणे ही दस दिंदे आ. लो जी गल करदे आ ते जानदे इस इलाज. हेलो हेलो, सत श्री अकाल अंकल जी. सत श्री अकाल बेटा रीत जी, आप जी नूं भी हाथ जोड़ के प्यार भरी सत श्री अकाल. हां जी बेटा जी, मैं ਚੰਗੀ ਤਰ੍ਹਾਂ ਕਾੜ ਕੇ ਜਿਹੜੀ ਮਲਾਈ ਆ ਜੇ ਸਖਤ ਓਹਦੇ ਨਾਲ ਪੋਲੀ ਪੋਲੀ ਮੱਥੇ ਤੇ ਆਪਦੀ ਚੀਕ ਤੇ ਉਸ ਤਰ੍ਹਾਂ ਮਸਾਜ ਕਰੇ ਤੇ ਓਹਦੇ ਤਾਂ ਵੀ ਉਹ ਕਿੱਲ ਜਾਂ ਥੋੜੀ ਜਿਹੀ ਜਿਹੜੀ ਜਿਹੜੇ ਆਮ ਚੀਨੀਆਂ
ਸਟੋਰ ਤੋਂ ਹੀ ਮਿਲ ਜਾਂਦੀ ਹੈ, ਵਾਲਮਾਰਟ ਚੋਂ ਵੀ ਮਿਲ ਜਾਂਦੀ ਹੈ। ਉਹ ਲੰਮੀ ਇੱਕ ਡੰਡੀ ਜੀ ਹੁੰਦੀ ਹੈ, ਉਹ ਜਾ ਕੇ ਅੱਗੋ ਥੋੜਾ ਜਿਹਾ ਉਹਦੀਆਂ ਇੱਕ ਗਰੀਨ ਜੀ ਉਹਦੇ ਹਾਰਡ ਹੁੰਦੀ, ਉਹਨੂੰ ਲਾਸਟ ਥੱਲੇ ਪੋਲਾ ਜਿਹੜਾ ਗੁੱਦਾ ਨਿਕਲਦਾ ਲੇਸਲਾ ਜਿਹਾ ਹੁੰਦਾ, ਉਹ ਮਾੜਾ ਮਾੜਾ ਜ਼ਿਆਦਾ ਨਹੀਂ ਨਾਰਮਲ ਹਲਦੀ ਲਾ ਕੇ ਤੇ ਉਹਦੇ ਨਾਲ ਉਹਨੂੰ ਮਸਾਜ ਕਰੇ ਤੇ ਰਾਤ ਮੂੰਹ ਨਾ ਧੋਵੇ, ਸਵੇਰੇ ਉੱਠ ਕੇ ਧੋਵੇ। ਐਲੋਵੇਰਾ ਮੂੰਹ ਸੋਫਟ ਆ, ਜਿਹਨੂੰ ਐਲੋਵੇਰਾ ਕਹਿੰਦੇ, ਤਾਂ ਇੱਕ ਤਾਂ ਮੂੰਹ ਸੋਫਟ ਬੜਾ ਹੋ ਜਾਏਗਾ, ਦੂਜਾ ਕਿ ਲਿਸ਼ਾਈਆਂ ਅੜ ਜਾਣੀਆਂ। ਓਕੇ, ਹਲਦੀ ਦੇ ਨਾਲ, ਹਲਦੀ ਤੇ ਐਲੋਵੇਰਾ ਉੱਤੇ ਪੋਲੀ ਪੋਲੀ ਮਲ ਨਾਲ ਜਿਵੇਂ ਉਹਦੀ ਮਸਾਜ ਕਰੀ। ਠੀਕ ਹੈ ਜੀ, ਠੀਕ ਹੈ, ਰਾਤ ਨਾ ਧੋਵੇ, ਰਾਤ ਉਸ ਤਰ੍ਹਾਂ ਸੌਂ ਜਾਓ, ਦਿਨੇ ਉੱਠ ਕੇ ਉਹਨੂੰ ਮੂੰਹ ਧੋਵੋ। ਠੀਕ ਹੈ ਜੀ, ਥੈਂਕ ਯੂ ਸੋ ਮਚ। ਇੱਕ ਚੀਜ਼ ਹੋਰ, ਹਾਂਜੀ, ਜਿਹੜਾ ਆਪਣੇ ਆ ਜੀ ਵੇਸਣ, ਥੋੜੀ ਜੀ ਹਲਦੀ, ਥੋੜਾ ਜਿਹਾ ਉਹਦੇ ਵਿੱਚ ਸਰੋਂ ਦਾ ਤੇਲ, ਇਸ ਤਰ੍ਹਾਂ ਨਿੰਬੂ ਅੱਧੇ ਕੱਟੇ ਨਾਲ ਥੋੜੀ ਥੋੜੀ ਮਸਾਜ ਕਰੋ, ਤੇ ਤੁਹਾਡਾ ਉਹਦੇ ਨਾਲ ਵੀ ਜਿਵੇਂ ਫੇਸ਼ੀਅਲ ਜਿਵੇਂ ਆਉਂਦੇ ਨੇ ਕਰਾਉਣ ਜਾਣਾ ਪੈਂਦਾ, ਜਿਵੇਂ ਦੱਸ ਰਹੀਆਂ ਸੀ ਬੀਬੀਆਂ ਸੀ ਗੁਰਸਿੱਖ ਆ, ਉਹ ਇਸ ਤਰ੍ਹਾਂ ਵਰਤ ਤਾਂ ਵੀ ਠੀਕ ਹੋ ਸਕਦੀਆਂ। ਬਹੁਤ ਅੱਛੇ, ਬਹੁਤ ਅੱਛੇ। ਲਓ ਜੀ, ਹੁਣ ਤੁਸੀਂ ਘਰ ਬੈਠ ਕੇ ਜਿਹੜੀ ਮੂੰਹ ਦੇ ਉੱਤੋਂ ਵੇਖੋ, ਠੀਕ ਆ, ਲੇਡੀਜ਼ ਨੂੰ ਜੇ ਮੁੱਛਾਂ ਦੇ ਉੱਤੇ ਵਾਲ ਬੁੱਲਾਂ ਤੇ ਉਹ ਵੀ ਭੈੜੇ ਲੱਗਦੇ ਨੇ, ਮਰਦ ਵੀ ਤਾਂ ਠੀਕ ਆ, ਪਰ ਜਿਹੜੀਆਂ ਸਾਈਡਾਂ ਤੇ ਕੰਨਾਂ ਤੋਂ ਥੱਲੇ ਤੇ ਕਾਫੀ ਵਾਲ ਆ ਜਾਂਦੇ ਨੇ ਕਈਆਂ ਬੀਬੀਆਂ ਨੂੰ, ਨੈਚੁਰਲੀ ਆ, ਕਿਸੇ ਦੇ ਵੱਸ ਨਹੀਂ, ਉਹਦੇ ਲਈ ਬੇਸਿਕ ਚੀਜ਼ ਆ ਵੀ ਜਿਹੜੇ ਜੰਡ ਹੁੰਦੇ ਨੇ ਨਾ, ਜੰਡ ਪੁਰਾਣੇ ਉਧਰ ਆ ਜਾਂਦੇ ਹੋਣਗੇ, ਨਹੀਂ ਤਾਂ ਮੈਂ ਇੱਕ ਮਾੜੀ ਜਿਹੀ ਉਦਾਹਰਨ ਦੱਸ ਰਿਹਾ, ਮਿਰਜ਼ਾ ਵੀ ਉਸ ਜੰਡ ਥੱਲੇ ਮਾਰਿਆ ਸੀ, ਕਿੱਕਰ ਵਰਗਾ ਰੁੱਖ, ਉਹਨੂੰ ਹੁਣ ਕਣਕਾਂ ਜਦੋਂ ਆਪਾਂ ਵੱਢ ਲਾਂਗੇ ਨਾ, ਉਸ ਤੋਂ ਬਾਅਦ ਉਹਨੂੰ ਫਲੀਆਂ ਨਿਕਲਦੀਆਂ ਨੇ ਮਾਰਚ ਤੋਂ ਬਾਅਦ, ਅਪ੍ਰੈਲ ਚ, ਅਪ੍ਰੈਲ ਚ, ਓਕੇ, ਪਰ ਉਹਦੀਆਂ ਦੋ ਤੋਂ ਜ਼ਿਆਦਾ ਬਸ ਉਂਗਲ ਉਂਗਲ ਜਿੱਡੀਆਂ ਕੂੜੀਆਂ ਫਲੀਆਂ ਲੈ ਲਓ, ਉਹਦੀ ਘੋਟ ਕੇ ਤਰ੍ਹਾਂ ਦੇ ਪੇਸਟ ਬਣਾ ਲਓ, ਦੋ ਚਾਰ ਦਿਨ ਮੂੰਹ ਦੇ ਉੱਤੇ ਜਾਂ ਜਿੱਥੇ ਵੀ ਤੁਸੀਂ ਹਟਾਉਣਾ ਚਾਹੁੰਦੇ ਜੀ ਉੱਥੇ ਤੁਸੀਂ ਲਾ ਦਿਓ, ਨਾ ਕਦੀ ਤੁਹਾਡੀ ਚਮੜੀ ਦਾਗ ਪਏਗਾ, ਨਾ ਭਾਵੇਂ ਕਦੀ ਉੱਥੇ ਵਾਲ ਆਏਗਾ। ਤੁਸੀਂ ਘਰ ਬੈਠੇ ਉੱਤੇ ਲਾਓ ਤੇ ਆਪਦਾ ਆਰਾਮ ਨਾਲ, ਕਿਤੇ ਜਾਣ ਦੀ ਲੋੜ ਨਹੀਂ ਹੈ। ਬਹੁਤ ਅੱਛੇ, ਬਹੁਤ ਅੱਛੇ, ਥੈਂਕ ਯੂ ਸੋ ਮਚ ਅੰਕਲ ਜੀ, ਥੈਂਕ ਯੂ। ਓਕੇ ਜੀ, ਥੈਂਕ ਯੂ ਸੋ ਮਚ। ਲਓ ਜੀ, ਅਸੀਂ ਅਗਲੀ ਕਾਲ ਲੈਣੇ ਆ। ਹੈਲੋ, ਚਲੋ ਜੀ, ਅਸੀਂ ਅਗਲੀ ਕਾਲ ਲੈਣੀ ਆ, ਮੈਨੂੰ ਲੱਗਦਾ ਪ੍ਰੋਗਰਾਮ ਦੇਖਣ ਚ ਜ਼ਿਆਦਾ ਬਿਜ਼ੀ ਨੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਰੀਤ ਜੀ ਬੋਲ ਰਹੇ? ਹਾਂਜੀ, ਮੈਂ ਰੀਤ ਗੱਲ ਕਰ ਰਹੀ ਹਾਂ, ਤੁਸੀਂ ਕੌਣ? ਮੈਂ ਮਨਮੀਤ ਬੋਲ ਰਹੀ ਹਾਂ, ਮਨਮੀਤ ਕੌਰ, ਕੈਲੀਫੋਰਨੀਆ ਤੋਂ। ਹਾਂਜੀ ਮਨਮੀਤ ਜੀ, ਕੀ ਹਾਲ ਹੈ? ਹਾਂ ਠੀਕ ਹੈ। ਅੱਜ ਦਾ ਤੁਹਾਡਾ ਬਿਊਟੀ ਟਿਪਸ ਦੇ ਉੱਤੇ ਤੁਸੀਂ ਕਹਿ ਰਹੇ ਹੋ? ਹਾਂਜੀ। ਹਾਂ ਤੇ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦੀ ਹਾਂ ਪਿੰਪਲਸ ਵਾਸਤੇ। ਹਾਂਜੀ, ਬੱਚਿਆਂ ਨੂੰ ਪਿੰਪਲਸ ਹੋ ਜਾਂਦੇ ਹੈਗੇ ਜਿਹੜੇ ਟੀਨੇਜਰਸ, ਉਹਦੇ ਵਾਸਤੇ ਨਾ ਮਸਰਾਂ ਦੀ ਦਾਲ ਲਾਲ ਵਾਲੀ, ਉਹਨੂੰ ਤੁਸੀਂ ਦੁੱਧ ਵਿੱਚ ਗਿੱਲਾ ਕਰਦੇ ਹੋ, ਓਕੇ, ਔਰ ਉਸਨੂੰ ਫਿਰ ਤੁਸੀਂ ਪੀਸ ਕੇ ਉਹਨੂੰ ਤੁਸੀਂ ਪਿੰਪਲਸ ਵਾਲੀ ਜਗ੍ਹਾ ਤੇ ਜਾਂ ਉਹਦਾ ਪੈਕ ਲਗਾਓ, ਉਹਦੇ ਨਾਲ ਕਾਫੀ ਰਿਲੀਫ ਮਿਲਦਾ ਹੈ। ਓ ਦੈਟਸ ਗੁੱਡ। ਔਰ ਇੱਕ ਹੋਰ ਮੈਂ ਦੱਸਣਾ ਚਾਹੁੰਦੀ ਹਾਂ, ਜਿੱਦਾਂ ਫੇਸ ਤੇ ਕਾਫੀ ਦਾਗ ਹੋ ਜਾਂਦੇ ਨੇ ਨਾ, ਹਾਂਜੀ, ਉਹਦੇ ਵਾਸਤੇ ਚਿਰੌਂਜੀ, ਚਿਰੌਂਜੀ, ਹਾਂਜੀ, ਉਹਨੂੰ ਵੀ ਦੁੱਧ ਵਿੱਚ ਗਿੱਲਾ ਕਰਕੇ ਉਸਦਾ ਪੀਸ ਕੇ ਉਹਦਾ ਪੈਕ ਲਗਾਓ, ਤੇ ਕਾਫੀ ਗਲੋ ਵੀ ਆਉਂਦਾ ਫੇਸ ਤੇ, ਸਕਿਨ ਵੀ ਸੋਫਟ ਹੋ ਜਾਂਦੀ ਹੈ, ਔਰ ਦਾਗ ਵਗੈਰਾ ਵੀ ਜਿਹੜੇ ਹੈਗੇ ਕਾਫੀ ਨੈਚੁਰਲੀ ਹਟ ਜਾਂਦੇ। ਓਕੇ ਓਕੇ, ਥੈਂਕ ਯੂ ਸੋ ਮਚ ਜੀ। ਤੁਸੀਂ ਟੀਵੀ ਦੇਖਣ ਚ ਬਿਜ਼ੀ ਹੋ, ਕੋਈ ਗੱਲ ਨਹੀਂ, ਅਸੀਂ ਅਗਲੀ ਕਾਲ ਲੈ ਲੈਂਦੇ ਹਾਂ ਤਾਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ।
हाँ जी, सत श्री अकाल जी, की हाल चाल? ठीक ठाक जी, कौन गल कर रहे हो? मैं कमल बोल रही हूँ, विनीपेग कैनेडा तो। हाँ जी कमल जी, की कहना चाहते हो? हाँ जी, आज पहले तो मैं कहना चाहती हूँ आज का प्रोग्राम बहुत बढ़िया लेके आ रही हूँ तुम्हें टॉपिक अज का। थैंक यू। हाँ जी हाँ जी, मैं अपनी प्रॉब्लम शेयर करनी थी एक। हाँ जी, फेस से बालों की ना। ओके। हाँ जी, फेस से बाल, आफ्टर द डिलीवरी ऑफ माय बेबी, ही बोर्न इन अगस्त दिस ईयर, लास्ट ईयर। हाँ जी, ते ओ तो बाद फेस से बाल बहुत ज्यादा हो गए ने, इनका कोई इलाज हो जेड़ा परमानेंट हो गए? वैसे तो असं ब्यूटी सैलून से जा रहे हैं, जो भी शूट करांगे तुहानू दसांगे, और अगले हफ्ते तो साढ़े नाल जुड़नगे ब्यूटी एक्सपर्ट। फिर मैं कोई ब्यूटी एक्सपर्ट नहीं हैगी, पर पूरी कोशिश जरूर कर दें कि हाँ जी। सो तुसी वेखो हर मंगलवार नू जेड़ा सिर्फ और सिर्फ वुमेन्स लई होएगा, ब्यूटी लई होएगा, तो तुसी उन्हां नू कॉल करके जरूर पूछ सकते हो। हाँ जी। और बाकी दे साढ़े जेड़े कॉलर्स ने तुहानू नुक्ते जेड़े दसे हैगे ने थोड़े जे जो दसिया है, और तुसी अप्लाई करके देख सकते हो। पूरी कोशिश करांगे जो असीं बाहर जावांगे सैलॉन्स ते, और जो ब्यूटी एक्सपर्ट साडे नाल जुड़नगे उन्हां नूं भी जरूर असीं पुछांगे। ठीक है? हाँ जी हाँ जी, ओके जी, सत श्री अकाल। सत श्री अकाल। सत श्री अकाल। लो जी, किन्ना कुछ निकल आंदा है सारे कुछ तो मैनूं लगदा जे असीं गल ना करदे ते वांझे रह जांदे ना, सानूं पता लगदा वी तुहाडे सारिआं दीआं सारिआं प्रॉब्लम्स हैगीआं ने। पर कोई गल नहीं, मैं लैनी एक छोटा जिहा ब्रेक, ब्रेक तो बात करांगे होर ढेर सारिआं गल्लां। तुसीं करो फेसबुक दा पेज KTKM लाइक। Bansal Group. Breed Furniture of Punjab Nawa Shahar proudly announces their brand new showroom. Come and see variety of furniture for living room, dining room, bedroom, kids room, office furniture and more. Buy ready-made or custom-made, Breed Furniture can do it all. Te apni pasanda furniture kharido. Valinder Singh ji nu aaj hi call karo 718-849-4530 or 917-774-8566. Breed Furniture. टैक्स प्रॉब्लम? नो प्रॉब्लम। कंप्यूटेक्स आईएनसी आओ ते अपने टैक्सां दा मसला सुलझाओ। कंप्यूटेक्स आईएनसी बिजनेस अते पर्सनल इनकम टैक्स। असी पेरोल एंड सर्टिफाइड पेरोल टैक्सेस, एमटीए टैक्सेस, वर्कर्स कंपनसेशन, बुककीपिंग आदि भी करदे हां। कंप्यूटेक्स आईएनसी हर वेले तुहाडी सेवा दे विच हाजिर है। 20 सालां दा तजुर्बा। वी कवर ऑल 50 स्टेट्स। असी पंजाबी, उर्दू अते होर भी भाषा बोलदे हां। ਵਧੇਰੀ ਜਾਣਕਾਰੀ ਲਈ ਸਾਨੂੰ ਕੰਟੈਕਟ ਕਰੋ 718-371-5555, 718-426-5695। अरे हुजूर, सुबह सुबह इतना खूबसूरत तोहफा। खास है रसमलाई, वाह, देसी काजू के दानों से बनी दूध मलाई, और मिठास हल्की सी काजू कतली, बम्बई से लाई? नहीं अंकल जी, शामियाना मिठाई, मेड इन अमेरिका। शामियाना मिठाई, मेड प्योर, मेड फ्रेश, मेड हियर। मिराज बैंकेट हॉल एंड रेस्टोरेंट, वेडिंग हो गई या बर्थडे पार्टी, मिराज है परफेक्ट हर सेलिब्रेशन लिए। मिराज इंडियन क्यूजिन विद प्रॉपर सिटिंग फैसिलिटी, विजिटर्स ले प्राइवेट पार्किंग फैसिलिटी भी अवेलेबल है। नो शुगर, नो शुगर प्रेशर। शुक्रिया,
लक्ष्मी लोअर जी आई वैल्यू बासमती राइस फॉर पीपल विद डायबिटीज आया है। अब दादाजी को थोड़ी तो वैरायटी मिलनी चाहिए ना खाने में। दादाजी, दाल चावल जैसी तो दुनिया में कोई चीज ही नहीं, पर थोड़ी खीर भी मिल जाती तो। लक्ष्मी लोअर जीआई वैल्यू बासमती राइस है खास डायबिटिक्स के लिए। अब कम से कम लाइफ में खाने की खुशी मिलनी ही चाहिए ना। लक्ष्मी लोअर जीआई वैल्यू बासमती राइस खास तौर पर डायबिटिक्स के लिए। पंजाबी भरावां दा ट्रक ड्राइविंग स्कूल मोडेस्टो कैलिफोर्निया विच लाइसेंस 100% गारंटी, रिहायश अते एयरपोर्ट तो पिकअप फ्री। कॉल करो अवतार सिंह चट्ठा नूं 209-404-8480। अरे तुमने मेरे हाथ के पकौड़े नहीं खाए। तुम अपने आशिकों को छोड़ हमें मौका दोगी तब ना। लक्ष्मी लक्ष्मी, खांडवी तो मैं बनाती थी, स्पेशली गांव से देसी बेसन मंगवा कर। क्यों, यहाँ का बेसन नहीं चलता? यहाँ के बेसन में वो बात कहाँ। पर ये तो लक्ष्मी है, इनको लक्ष्मी के बारे में बताने की जरूरत नहीं। लक्ष्मी बेसन कहाँ मिलता है? आंटी जी, किसी भी इंडियन स्टोर में लक्ष्मी बेसन। मेड प्योर, मेड फ्रेश, मेड हियर। America's favorite fashion store, Sahil. Visit our showrooms in Chicago and New Jersey or online at www.sahil.com. ਗੱਲ ਅਖਬਾਰੀ ਸੁਰਖੀਆਂ ਦੀ। ਹਾਲ ਸਮਾਜਿਕ ਮਸਲਿਆਂ ਦਾ। ਵਿਚਾਰਾਂ ਦੀ ਪੀੜ ਵਿੱਚ ਤਲਾਸ਼ ਆਪਣੀ ਹੋਣ ਦੀ। ਵਿਚਾਰ ਵਟਾਂਦਰਾ 13 ਜਨਵਰੀ ਤੋਂ ਸੋਮਵਾਰ ਤੋਂ ਸ਼ੁੱਕਰਵਾਰ ਰਾਤੀ 10 ਵਜੇ ਸਿਰਫ ਗੈਟ ਪੰਜਾਬੀ ਤੇ। जी अज असी गल कर रहे ब्यूटी ते, ब्रेक तो बाद एक बार फिर स्वागत है। पर ब्यूटी दे विच केड़ियां केड़ियां सर्विसेज हुंदियां ने जिहड़ियां असी सलोन दे विच जाके लैने आ करवाने आ, भाई कितना कुछ हुंदा है। जो असी सलोन सुनते हाँ, कोई मेकअप कराने जाता है, कोई थ्रेडिंग कराने जाता है, मैंने लगता है तुहानूं विखा ही दिंदी हाँ भी असी पार्लर च की करन जाने आ। ते वेखो भी एक झलक असी की करवाने जाने आ। इह हैगा जी फेशियल। ते फेशियल दे नाल जदों फेशियल दी मसाज हुंदी है, फेस पैक लगदे ने, किन्नियां सारियां सर्विसेज सानू पार्लर दे विचों मिलदियां ने। इस दे नाल नाल होर किन्ना कुछ हुंदा जिहड़ा असीं करवाने आ, थ्रेडिंग हुंदी है, वैक्सिंग हुंदी है, बालां दा हुंदा है, मेकअप हुंदा है, बहुत कुछ हुंदा साडे कोल कराण लई, जिन्हां चीज़ां दा ध्यान असीं घर बैठ के नहीं कर सकते। सो बहुत जरूरी हुंदा है कि अपनी स्किन दा ध्यान रखना, भी अपनी स्किन है आपां नहीं रखना। जो असीं सारा दिन बच्चियां दे विच ही बिजी रहांगे तो कौन करेगा। भी आ देखो पिक्चर दे विच किन्ने तरह की साडी स्किन हुंदी है, ऑयली, ड्राई, सेंसिटिव। कि सानू घर बैठे पता लग सकता है कि साडी स्किन केड़ी हैगी है, भी जदों तक सलोन ते नहीं जावांगे पता नहीं चलेगा और उसका ध्यान असीं किवें रखांगे। सो तुसीं वेखो कुछ तेरियां कुछ मेरियां हर मंगलवार नूं मुलाकात करांगे एक ब्यूटी एक्सपर्ट दे नाल, ते जाणांगे अपनी स्किन दे बारे, अपने बालां दे बारे, अपने होर जिहड़े वी तुहाडियां प्रॉब्लम्स हैगियां ने सारे दे सोल्यूशनस मिलणगे तुहानूं सिर्फ और सिर्फ गैट पंजाबी तों। जी हाँ, इस दे नाल होर तुहाडी किहड़ियां प्रॉब्लम्स ने, नंबर तुहाडी सारिआं दी स्क्रीन ते हैगा। कॉल 516-825-0006 कॉल करो ते दसो, पुछो, जाणो। हर मंगलवार नूं स्किन ट्रीटमेंट, हेयर ट्रीटमेंट, जुड़नगे साडे नाल ब्यूटी एक्सपर्ट्स। किवें दा लग्गिआ? वधिया लग्गिआ ना? भी हर वारी कोशिश करदे आ किसे ना किसे तरीके तुहाडे तक पहुँचीए, तुहाडियां प्रॉब्लम्स नूं अपनियां प्रॉब्लम्स बणाईए ते उहनां दे सोल्यूशनस लै के आईए। फिर मैनूं लगदा इक कॉल लै लैंदे आ तद तक। हैलो हेलो, सत श्री अकाल जी। सत श्री अकाल जी, कौन गल कर रहे हो? मेरा नाम दलजीत कौर है। हाँ जी दलजीत जी, की कहना चाहते हो? मैं ना कुछ पर्सनली गल करना चाहती थी। ओके। एक बच्चा होने तो बाद एक साइड पे फैट बहुत आ जाता है ना।
एक मैं थोड़ा नंबर नोट कर लेता है ते मैं फिर थानू प्रोग्राम तो बाद कॉल करती हूं, ठीक है? थैंक यू, प्लीज जरूर कॉल करना। ठीक है जी, ओके, सत श्री अकाल। थैंक यू, सत श्री अकाल। सत श्री अकाल जी। लो जी, किन्नियां सारियां प्रॉब्लम्स निकलदियां ने। मैनूं लगता है किते ना किते असीं इन्हां सारियां चीज़ां तो दूर हुंदे जा रहे सी। बहुत जरूरी हुंदा है भी, एक बार फिर उही कहना चाहनी हां भी, एक हुंदा भी सोहणे लगना, पर सोहणे लगना दे नाल नाल अपना ध्यान रखना भी बहुत जरूरी हुंदा है भी। एक औरत नूं उसते परिवार दा थंब कहा जांदा है। जदों तक तुसीं आप स्ट्रोंग नहीं हैगे, तुहाडी फैमिली दा ध्यान कौन रखेगा, तुहाडे परिवार दा ध्यान कौन रखेगा, तुहाडे बच्चियां दा ध्यान कौन रखेगा। ਇਸ ਦੇ ਨਾਲ ਹੀ ਅਗਲੀ ਕਾਲ ਲੈਣੇ ਆ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਸਸਕੇ ਪ੍ਰੀਤ। ਹਾਂਜੀ ਰੀਤ ਗੱਲ ਕਰ ਰਹੀ ਆ, ਤੁਸੀਂ ਕੌਣ? ਹਾਂਜੀ ਮੈਂ ਕਸ਼ਮੀਰ ਬੋਲਦੀ। ਹਾਂਜੀ ਕਸ਼ਮੀਰ ਜੀ, ਕੀ ਹਾਲ ਹੈ? ਠੀਕ ਠਾਕ ਹੈਗੇ, ਪਰ ਜੇ ਤੁਸੀਂ ਪਹਿਲੇ ਇੱਕ ਵੀਰ ਜੀ ਨੇ ਗੱਲ ਕੀਤੀ ਸੀ ਫੇਸ ਬਾਰੇ, ਬਾਲ ਆ ਜਾਂਦਾ ਹੈਗਾ, ਉਹ ਸੀ ਉਹਦੀ ਗੱਲ ਸਮਝ ਨਹੀਂ ਆਈ ਚੰਗੀ ਤਰ੍ਹਾਂ। ਸਮਝ ਨਹੀਂ ਆਈ ਚੰਗੀ ਤਰ੍ਹਾਂ ਵੀ ਤੁਸੀਂ ਪ੍ਰੋਗਰਾਮ ਰਿਪੀਟ ਕਰ ਦਿਓ ਦੁਬਾਰੇ। ਜੀ ਮੈਂ ਕੋਈ ਨੁਕਤਾ ਨਹੀਂ ਲਿਖਿਆ ਹੈਗਾ ਵੀ, ਇੱਕ ਹੋਰ ਗੱਲ, ਇਹ ਪ੍ਰੋਗਰਾਮ ਘਰੇਲੂ ਨੁਕਤਿਆਂ ਦਾ ਨਹੀਂ ਹੈਗਾ ਵੀ, ਜੇ ਤੇ ਤੁਸੀਂ ਨੁਕਤੇ ਦੇਖਣਾ ਚਾਹੁੰਦੇ ਹੋ ਤੇ ਸ਼ਹਿਰੀ ਜੀ ਦਾ ਪ੍ਰੋਗਰਾਮ ਨਵੇਂ ਨਵੇਂ ਵੰਸਵਨੇ ਨੁਕਤੇ ਜਿਹੜੇ ਹੈਗੇ ਨੇ ਉਹ ਤੁਹਾਨੂੰ ਦੱਸਦੇ ਨੇ। ਹਾਂਜੀ ਹਾਂਜੀ, ਮੈਂ ਨੁਕਤਾ ਨਹੀਂ ਲਿਖਿਆ ਹੈਗਾ, ਤੁਸੀਂ ਪ੍ਰੋਗਰਾਮ ਰਿਵਾਈਂਡ ਕਰਕੇ ਜਾਂ ਫਿਰ ਤੁਸੀਂ ਯੂਟਿਊਬ ਤੇ ਦੇਖ ਸਕਦੇ ਹੋ। ਠੀਕ ਹੈ ਜੀ, ਥੈਂਕ ਯੂ। ਲਓ ਜੀ ਅਗਲੀ ਕਾਲ ਲਈਏ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਚਲੋ ਜੀ ਕੋਈ ਗੱਲ ਨਹੀਂ, ਕਿਉਂਕਿ ਸੋਰੀ ਮੈਨੂੰ ਕਾਲ ਕੱਟਣੀ ਪਈ ਕਿਉਂਕਿ ਤੁਸੀਂ ਸਾਰੇ ਪ੍ਰੋਗਰਾਮ ਦੇਖਣ 'ਚ ਬਿਜ਼ੀ ਹੋ ਜਾਂਦੇ ਹੋ ਵੀ, ਜਦੋਂ ਇੱਕ ਵਾਰੀ ਕਾਲ ਲੱਗ ਜਾਂਦੀ ਹੈ ਗੱਲ ਕਰ ਲਿਆ ਕਰੋ। ਸਮਾਂ ਜਿਹੜਾ ਹੈਗਾ ਬਹੁਤ ਕੀਮਤੀ ਹੁੰਦਾ ਅਤੇ ਜਿਹੜਾ ਹੁਣ ਸਾਡੇ ਕੋਲ ਬਿਲਕੁਲ ਨਹੀਂ ਰਹਿ ਗਿਆ, ਮੈਨੂੰ ਜਾਣਾ ਪੈਣਾ। ਪਰ ਇਸ ਦੇ ਨਾਲ ਨਾਲ ਹੀ ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਨੂੰ ਲੱਖ ਲੱਖ ਵਧਾਈਆਂ। ਅਤੇ ਇਸ ਦੇ ਨਾਲ ਹੀ ਜਿਹੜਾ ਮੈਸੇਜ ਉਹਨਾਂ ਨੇ ਸਾਨੂੰ ਦਿੱਤਾ ਸੀ, ਜਾਤ ਪਾਤ ਦਾ ਇਹਨਾਂ ਤੋਂ ਦੂਰ ਹੋਣਾ, ਆਪਣੀ ਸਿੱਖੀ ਦਾ ਧਿਆਨ ਰੱਖਣਾ, ਉਸਦੇ ਨਕਸ਼ੇ ਕਦਮ 'ਤੇ ਚੱਲਣਾ, ਮੈਨੂੰ ਲੱਗਦਾ ਅੱਜ ਦੇ ਦਿਨ ਸਾਨੂੰ ਉਸ ਪਰਮਾਤਮਾ ਦੇ ਨਾਲ ਇੱਕ ਵਾਅਦਾ ਕਰ ਦੇਣਾ ਚਾਹੀਦਾ। ਜਿਹੜੀਆਂ ਅੱਜ ਅਸੀਂ ਗੱਲ ਕੀਤੀ ਹੈਗੀ ਹੈ ਬਿਊਟੀ ਪਾਰਲਰ 'ਤੇ, ਅਤੇ ਉਸਦੇ ਨਾਲ ਬਲ ਜੀ ਨੇ ਜਿਹੜਾ ਸਾਨੂੰ ਦੱਸਿਆ ਕਿ ਇੱਕ ਕੁੜੀ 'ਤੇ ਜਿਹੜਾ ਪਾਰਲਰ ਹੀ ਜਾ ਰਹੀ ਸੀ ਅਤੇ ਤੇਜ਼ਾਬ ਸੁੱਟ ਕੇ ਉਸਦਾ ਫੇਸ ਖਰਾਬ ਕਰ ਦਿੱਤਾ ਔਰ ਉਹ ਹੁਣ ਸਾਡੇ 'ਚ ਨਹੀਂ ਰਹੀ ਹੈਗੀ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਬਾਹਰ ਨਿਕਲਣਾ ਚਾਹੀਦਾ, ਕੁਝ ਨਹੀਂ ਰੱਖਿਆ ਇਹਨਾਂ ਦੇ ਵਿੱਚ, ਨਿਕਲੋ ਇਹਨਾਂ 'ਚੋਂ ਬਾਹਰ। ਤੁਸੀਂ ਆਪਣਾ ਆਪ ਸਵਾਰੋ, ਦੁਨੀਆ ਦੇ ਵਿੱਚ ਕੀ ਹੁੰਦਾ ਉਹ ਉਦੋਂ ਠੀਕ ਹੋਏਗਾ ਜਦੋਂ ਤੁਸੀਂ ਆਪ ਸੁਧਰੋਗੇ, ਆਪਣੇ ਆਪ ਵਿੱਚ ਸੱਚਾਈ ਦਾ, ਸੱਚ ਦਾ, ਪਿਆਰ ਦਾ ਦੀਵਾ ਬਾਲੋਗੇ। ਇਸ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ। ਸੋ ਕੱਲ੍ਹ ਮਿਲਾਂਗੇ ਹੁਣ ਇੱਕ ਨਵੇਂ ਟੌਪਿਕ ਦੇ ਨਾਲ, ਇੱਕ ਨਵੇਂ ਵਿਸ਼ੇ ਦੇ ਨਾਲ। ਦੇਖੋ ਕੱਲ੍ਹ ਕਿਹੜਾ ਸਰਪ੍ਰਾਈਜ਼ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਸੋ ਦਿਓ ਇਜਾਜ਼ਤ, ਈਮੇਲ ਕਰ ਸਕਦੇ ਹੋ ਰੀਤ reet@getpunjabi.tv 'ਤੇ। ਸੋ ਅਖੀਰ ਵਿੱਚ ਕਰਾਂਗੇ ਦੁੱਖ ਸੁੱਖ ਸਾਂਝੇ, ਮਨਾਵਾਂਗੇ ਖੁਸ਼ੀਆਂ ਬੇਹਿਸਾਬੀ। ਰੋਜ਼ ਵੇਖੋ ਇੱਕ ਤੋਂ ਦੋ ਗੈਟ ਪੰਜਾਬੀ। ਸਤਿ ਸ਼੍ਰੀ ਅਕਾਲ।